जस टीवी देख रहे हो तुसीं, मैं केपी सिंह तुहाडा स्वागत करता। श्रोमणी गुरद्वारा प्रबंधक कमेटी, श्रोमणी गुरद्वारा प्रबंधक कमेटी ते सवाल बहुत सारे उठते हैं। इन्होंने सवालों के विचाले श्रोमणी गुरद्वारा प्रबंधक कमेटी दी जिम्मेवारियां बहुत ज़्यादा है। जिहड़ा धर्म का मुद्दा है, धार्मिक प्रचार का मुद्दा है, उस दे विचाले बहुत अहम जिम्मेवारी है। प्रधानगी की चोण होंगी है, इस तो अलावा SGP दी चोणों तो भी बड़े सवाल उठते हैं, तो हुण प्रधान की चोण हुई है, इस ते भी सवाल उठते हैं। असीं कुछ सवाल पुछांगे कि सिर्फ दिखावे लई चोण है। अब बहस क्यों कर रहे हैं? कमेटी कमान ते कमसान जिहड़े बिंदु इस बहस दे विच छेड़े जाणगे, उन्हां बिंदुआं बारे तुहानूं पहलां दस दईए। श्रोमणी गुरद्वारा प्रबंधक कमेटी दे जनरल इजलास विच प्रधान दे अहुदेदारां दी चोण होई है। गोबिंद सिंह लौंगोवाल लगातार दूजे साल सर्वसंमती नाल प्रधान चुने गए। श्रोमणी कमेटी के प्रधान की चोण के अधिकार सुखबीर बादल नूं सौंपण ते सियासत पक्की है। जाहिर जी गल है, सियासत तो पहलां भी हुंदी रही है, हुण भी हुंदी होवेगी। प्रधानगी की चोण प्रक्रिया से अकाली दल के सियासी विरोधियों ने सवाल चुके हैं। लाजमी जी गल, हर बार सवाल चुकते, इस बार कोई नवे नहीं है। जनरल इजलास में कमेटी मैंबर किरणजोत कौर के संबोधन दौरान हंगामा होया। इतिहासकार डॉक्टर कृपाल सिंह का जिक्र करदे ही किरणजोत कौर तो माइक खोलिया गया। सरदार बलविंदर सिंह बैंस ने बेअदबी के मुद्दे से बहस की मांग ना मनन से बाइकाट कर दिता। कन्वीनर सुखदेव सिंह भौर की अगवाई में पंथक फ्रंट ने चोण प्रक्रिया तो दूरी बनाई। तो इस सारे मुद्दों पर बहस होवे की ते सियासत कहती की है, पहला उस सुन लिया। सिख कौम की नौजवानों की पैरवी करनी, दो सिंघां की शहादत हुई है, पर श्रोमणी गुरद्वारा प्रबंधक कमेटी दुख से अफसोस है कि उत्थे भुख हड़ताल से बैठे सिंह धरना लग्या होया। कुल कौम अज एक फैसला चाहती है, पर दुख से अफसोस है कि अज श्रोमणी गुरद्वारा प्रबंधक कमेटी मैं ये गल कह लग्या। दुख से अफसोस है, मूक दर्शक बन के साडे मैंबर अंदर बैठे हैं, कोई बोलिया किसी ने कहा भी मता लियाओ बहस करिए। दो कमिश्नर की रिपोर्ट आ गई, दो कमिशन, एक बंदे नूं एक परिवार नूं बचाउण लई श्री गुरु ग्रंथ साहिब ते कौम नूं दाह ते लाया जा रहा, जिहड़ा कदा चित परवान नहीं। मैं ये पॉइंट चुकना चाहती सी कि हुण मैं कैनेडा तो आई हाँ, कैनेडा की एयर इंडिया की जिहड़ी फ्लाइट है उहदे विच तुसीं किरपान पा के इंटरनेशनली ट्रैवल कर सकते हो, और इतों एयर इंडिया तो जो तुम अमृतसर तो दिल्ली जाते हो तो एयर इंडिया की फ्लाइट के उपर भी किरपान नहीं पा दिता पान देंदे। सो ये मुद्दे सुनिया ही नहीं गया, जिहड़ा कि कौम का मुद्दा है, जिहड़ा कि विचारण वाला श्रोमणी कमेटी के करण वाला मुद्दा है। पर क्योंकि मेरे विचार के नाल असहमति हुई तो लाला लाला वाला जिहड़ा एक कल्चर है, मैं इहदी बहुत निंदा करती हाँ, बहुत माड़ा किया। अगे लिफाफा खुला हुंदा सी, तो हूँ पता नहीं लिफाफा डरते हो बंद देंगे है जां खुफिया तौर पर देंगे किमें देंगे है। कर लिफाफा तो छड़ना नहीं, इन्होंने लिफाफा कदम छड़ता ही नहीं हूँ बादल फैमिली, लेकिन वो लिफाफे किस तरीके हिडन करके जी करके करते है, जिन्हें कपड़े नाल है, क्योंकि डर उन्होंने भी है, उन्होंने भी डर है, साड़ी बगावत बढ़ती तुरी जा रही है, बढ़ती तुरी जा रही है, लेकिन ये अपनी कमांड नहीं छड़नगे, अपना बिच हाथ पूरा रखेंगे। जी SGPC इस टाइम बैठी है, यही गैर कानूनी है। मैं पहला भी तुम्हें यह दसिया जो मैं प्रधानमंत्री को चिट्ठी लिखी थी, 9 अक्टूबर को चिट्ठी लिखी थी प्रधानमंत्री को, उस चिट्ठी से दसिया कि सुप्रीम कोर्ट ने इन्हों का कार्यकाल नहीं बधाया। इलैक्शन जो हुए थी 2011 च हुए थी, 5 साल का इन्हों का कार्यकाल है, तो यह 2016 के इन्हों का कार्यकाल खत्म हो गया। इन्होंने सुप्रीम कोर्ट को कहा कि साडा कार्यकाल बधाया जाए, कि इहो जिहड़े 2011 दे चुने हुए मैंबर आ कंटिन्यू करन, पर सुप्रीम कोर्ट ने मना करता, साफ मना करता कि नहीं असीं ऐसा कोई ऑर्डर नहीं देवांगे। उस तो मगरों ये अपने आप ही कंटिन्यू करते जा रहे हैं। मैं धन श्री गुरु रामदास जी महाराज का बहुत बहुत शुक्रगुजार हाँ, कोटि कोटि धन्यवाद करता। इस तरह मैं सारे मैंबर श्रोमणी गुरुद्वारा प्रबंधक कमेटी मैंबर साहबानों का बहुत बहुत धन्यवाद करता, जिन्होंने सर्वसम्मति के नाल और श्रोमणी अकाली दल साडी पार्टी के प्रधान सरदार सुखबीर सिंह बादल जी का ते समुची साडी सीनियर लीडरशिप का बहुत बहुत धन्यवाद दी हाँ। देखो गल ये है, श्री गुरु ग्रंथ साहिब जी अज असी मता भी ये अपने चरणों च लास्ट एक मता भी किया है, जिथे भी गुरु साहब दी बेअदबियां हुई ने और वह बहुत निंदनयोग ने, असी वह भी मता किया कि जिहड़े भी वो दोषी ने
सवाल एक ही पूछा इस बहस के श्रोमणी गुरुद्वारा प्रबंधक कमेटी के प्रधान की चोन प्रक्रिया जमहूरीयत किन्नी ज्योती है। खास पैनल साडा मौजूद है, उन्होंने तारुफ करा रहे हैं डॉक्टर गुरदर्शन सिंह ढिल्लों सिख बुद्धिजीवी ने। डॉक्टर ढिल्लों तुहाडा बहुत स्वागत है। चंद सिंह बराड़ श्रोमणी अकाली दल तो है, बराड़ साहब तुहाडा बहुत स्वागत है। गुरविंदर सिंह बाली कांग्रेस तो ने, बाली साहब तुहाडा बहुत स्वागत है। जगतार सिंगड़ा आम आदमी पार्टी तो, सिंगड़ा साहब तुहाडा बहुत स्वागत है। कैप्टन चरण सिंह सिद्धू यूनाइटेड अकाली दल तो, यूनाइटेड सिख मूवमेंट तो ने, कैप्टन चरण सिद्धू तुहाडा बहुत स्वागत है। सब तो पहला सवाल चंद सिंह बराड़ तुहाडे तो पुछना चाहूँगा। चंद सिंह बराड़ क्यों सवाल उठते हैं कि श्रोमणी अकाली दल है जिहड़ा वो लिफाफा पहला खुला रखता सी हुण बंद रखता, पता नहीं तुहाडे विरोधी सवाल पुछदे पता जवाब दो। देखो एक गल है कि विरोधियों ने हमेशा जिहड़ा विरोध ही करना और कोई भी बहाना बना के करना है। मैं थोड़ा जा दोवें इलैक्शनों जी पिछली हुई है जिस इलैक्शन हुई है उन्होंने आपके नेड़ियों देखा है, चार दिन लगातार साहब सुखबीर सिंह बादल साहब ने लाए और कल्ले कल्ले मैंबर दी, किसी ने 10 मिनट लाए, किसी ने 15 लाए, किसी ने 20 लाए, सारे की जी गलबात सुनी और उन्होंने राय जानी। उस तो बाद कल मीटिंग हुई है, उत्थे भी यूनैनिमसली हो गया कि जिन्हों आप सारे सहमति बनाने हैं तो वह बन सकता है। जिहड़ी लिफाफे की गल है ये बड़े चिर दी रौला पै रहा सी, किसी ने तो ना प्रपोज करना ही हुंदा है जां चिट पढ़नी हुंदी है, वह इस बारी वह भी खत्म करता जिहड़ा विरोधी तरह लिफाफा लिफाफा करदियां सी, वह लिफाफा भी पाड़ता। तो ओपनली तौर पर बीबी जगीर कौर जी ने उन्हों का ना प्रपोज किया और सारयां नूं पुछया गया कि कोई होर किसी का ना कोई प्रपोज करना चाहुंदा, तो उत्थे कोई जदों ना प्रपोज करन वाला ही है नहीं सी जां किसी का ना होर ना प्रपोज होया ही नहीं, तो फिर उत्थे तुसीं किवें इन्हां गल्लां नूं कह सकते हो। इस करके मैं बेनती इस गल की करा कि जिहड़े विरोधी है उन्होंने सवाल चुकी जाने हैं, मैं एक बेनती कर दिया ना, पहला ही सीगा, पहला भी राय नाल ही चलता सी। मैं एक गल क्लीयर कर देनी चाहुंदा है कि पिछले बारी श्रोमणी अकाली दल दे 154 मैंबर सीगे, तो इस बारी 151 हैगे आ, ते तीन साढ़े जिहड़े हैगे आ आउट ऑफ कंट्री सी, तीन चार बीमार सी, उल्टा चलो गैर हाजरी वाले दी पा के जावड़ीए। पिछले बारी तो विरोधी धिरां ने सारयां ने इकट्ठे होकर एक एग्जैक्टिव का मैंबर लै लिया सी, क्योंकि चलो मैंबरां दी गिनती होवे तां बनदा ही हुंदा, तां पिछले बारी तां बन गया सी। इस बारी तो सिर्फ दो जने विरोधी धिर दे गए, एक बलविंदर बैंस ते एक सहमिंदर सिंह सैनपुरी, तो उन्होंने दोनों ने भी कोई नाम प्रपोज एक आपस में भी नहीं किया, तो होर किसी नवे का तो होना की है। इस करके मेरी ये हाथ जोड़ के बेनती है सारियां नूं जिहड़े कोई इस गल का विरोध भी करते हैं, ऐदू डेमोक्रेटिक सिस्टम के नाल ऐदू वध कोई चोण हो नहीं सकती। ये वक्री गल है कि जे मैंबर ही श्रोमणी अकाली दल के ज़्यादा ने तो दूजे ने किंतु परंतु किसी ना किसी आने बहाने कर ही जाना, तो वह चलो उन्होंने चोन हुई है। ठीक है कैप्टन जनरल सिद्धू, डेमोक्रेटिक तरीके ना चोन हुई है? ये हर साल ही डेमोक्रेटिक तरीके ना ही करते जी, लिफाफा लिफूफा पहले ही तय होता है, ना पहले ही प्रपोज होते हैं। मैं तुम्हें अज ही कह देना तुम विरोध करने विरोध करते पे हो 2022 तक का कोई तुम्हारे कोले ठोस सबूत है विरोध असीं क्यों कर रहे हैं? ये जो लिफाफा है 2022 तक यो लिफाफा निकलेगा, ये लोंगोवाल ही निकलेगा 2022 तक जब तक अगली इलेक्शन नहीं आती। अज ही कह देना तुम्हें, मैं ये लिफाफा पक्का ही पै चुका है 2-4 साल वास्ते। तो मैंबर बनाते पे ना वो कहते डेमोक्रेटिक तरीका, मैंबर ने मुलाकात की है, कल मीटिंग की है, चार दिन लगे प्रधान साहब को प्रधान चुनने लिए, प्रधान साहब ने 4 दिन लाए 5 दिन लाए, वो लिफाफा ही तैयार किया ना अपना और वो लिफाफा उन्होंने देता अज। ठीक है मैं थोड़े को आऊँगा कांग्रेस आम आदमी पार्टी को। डॉक्टर ढिल्लों हाँ जी, लिफाफा कल्चर वाले सवाल का पहला जवाब देखो, ये हिंदुस्तान की डेमोक्रेसी के उत्ते एक कलंक है। मैं इन्हों भी कहना अकाली दल भी इसे किस्म की उस प्रोसैस पाया, मोनोलिथिक स्ट्रक्चर आ सारिया पोलीटिकल पार्टी का, वन मैन रूल आ और उ मतलब डिसाइड करता भी किने लीडर बनना। हूँ कांग्रेस की तुसी लै लो मतलब गल, कांग्रेस की लैजिस्लेचर इलैक्ट होंगी आ, किसी लैजिस्लेचर ये राइट नहीं कि वह अपना ना कोई प्रपोज कर सके, इलैक्शन नॉर्मली होपरों आ जाता भी फला आदमी आ जी उसनू हो इलैक्ट कर देंगे, दैट्स ए जस्ट ए फॉरमैलिटी ए फारस फारस अ क्रूल जोक ऑन द नेम ऑफ डेमोक्रेसी। इस तरह आम पार्टी करती है, केजरीवाल जी करनगे जी, केजरीवाल अरौला जिहड़ा आम पार्टी टुटी है इसे कारण करके टुटी है ना, वह दूजे कह रहे हैं भाई तुसी सानू ऑटोनमी दिओ, वह कह रहा नहीं मैं ऑटोनमी नहीं देनी, मैं जो कहूँगा उही गल होएगी। इसे किस्म की सारिया पार्टियां ची और ये बड़ी अनफॉर्चुनेट सिचुएशन है, इट्स ए वेरी ग्रेट जोक ऑन द नेम ऑफ डेमोक्रेसी। ਜਿਹੜਾ ਡੈਮੋਕ੍ਰੈਟਿਕ ਰਾਈਟ ਆ ਲੋਕਾਂ ਦਾ ਚਾਹ ਰਹੇ ਹੋ ਕਿ ਹਰ ਸਿਆਸੀ ਪਾਰਟੀ ਹਰ ਸਿਆਸੀ ਪਾਰਟੀ ਦਾ ਕਾਨ ਕਰਦੀ ਪਈ ਆ, ਐਬਸੋਲੂਟਲੀ ਕਰ ਰਹੀ ਆ ਔਰ ਸਿਸਟਮ ਇਸੇ ਕਿਸਮ ਦਾ ਬਣ ਗਿਆ। ਫਿਰ ਇਹ ਦੇਖ ਜੂ ਇਲਜ਼ਾਮ ਲਾਈ ਜਾਂਦੇ ਆ ਲਿਫਾਫਾ ਕਲਚਰ ਆ ਇਹ ਉਹ, ਇਹਨਾਂ ਨੂੰ ਸਾਰਿਆਂ ਇਹਨਾਂ ਫਿਰ ਆਪਦੇ ਵੱਲ ਵੀ ਦੇਖਣਾ ਚਾਹੀਦਾ, ਲਿਫਾਫਾ ਕਹਿ ਲੋ। ਹੁਣ ਦੇਖੋ ਕੋਈ ਲੀਡਰ ਨੋਮੀਨੇਟ ਨਹੀਂ ਹੋ ਰਿਹਾ ਕਾਂਗਰਸ ਦਾ, ਮੱਧ ਪ੍ਰਦੇਸ਼ ਇਲੈਕਸ਼ਨ ਹੋ ਰਹੀ ਹੈ, ਰਾਜਸਥਾਨ 'ਚ ਹੋ ਰਹੀ ਹੈ, ਛੱਤੀਸਗੜ੍ਹ 'ਚ ਹੋ ਰਹੀ ਹੈ, ਹੋਰ ਜਗ੍ਹਾ ਹੋ ਰਹੀ ਹੈ,
ਉਹ ਕਹਿੰਦੇ ਵੀ ਜਦੋਂ ਇਲੈਕਸ਼ਨ ਹੋ ਜਾਏਗੀ ਫਿਰ ਹਾਈ ਕਮਾਂਡ ਫੈਸਲਾ ਕਰੇਗਾ। ਯਾਨੀ ਕਿ ਸਾਰੀ ਸਿਆਸਤ ਤੇ ਲਫਾਫਾ ਪਿਆ ਹੋਇਆ, ਸਾਰੀ ਉਹ ਲਫਾਫਾ ਕਹਿ ਲਓ ਕੁਛ ਕਹਿ ਲਓ, ਇਟਸ ਏ ਕਰੂਅਲ ਜੋਕ ਔਨ ਦੀ ਫੇਅਰ ਨੇਮ ਆਫ ਡੈਮੋਕ੍ਰੇਸੀ। ਠੀਕ, ਔਰ ਇਹ ਅਨਫਾਰਚੂਨੇਟ, ਇਹ ਟ੍ਰੈਜਿਕ ਆ। ਔਰ ਅਮੈਰੀਕਾ ਵਗੈਰਾ ਦੂਸਰੇ ਮੁਲਕਾਂ ਚ ਵੀ ਇਲੈਕਸ਼ਨਾਂ ਹੁੰਦੀਆਂ, ਉੱਥੇ ਫੇਅਰ ਇਲੈਕਸ਼ਨ ਹੁੰਦੀ ਹੈ। ਠੀਕ ਹੈ, ਠੀਕ ਹੈ, ਮੈਂ ਇੱਕ ਛੋਟਾ ਬ੍ਰੇਕ ਲਾ, ਬ੍ਰੇਕ ਤੋਂ ਵਾਪਸ ਆਵਾਂ ਕਿ ਸਾਰੀਆਂ ਸਿਆਸੀ ਪਾਰਟੀਆਂ ਇੱਦਾਂ ਕਰਦੀਆਂ, ਅਕਾਲੀ ਦਲ ਕੀ ਨਵਾਂ ਕਰ ਰਿਹਾ? ਸਵਾਲ ਇੱਥੇ ਆ ਕੇ ਰੋਕਿਆ ਹੈਗਾ, ਪਰ ਸਵਾਲ ਇੱਥੇ ਆ ਕੇ ਇਹ ਵੀ ਰੋਕਿਆ ਹੈਗਾ, ਜੇ ਇਜਲਾਸ ਦੇ ਵਿੱਚ ਕੋਈ ਬੋਲਦਾ ਹੈਗਾ ਤਾਂ ਮਾਈਕ ਖੋਲਿਆ ਜਾਵੇ, ਇਹ ਵੀ ਲੋਕਤੰਤਰ ਦਾ ਕਾਨੂੰਨ ਨਹੀਂ ਕਾ। ਬ੍ਰੇਕ ਤੋਂ ਵਾਪਸ ਆ ਕੇ ਸਵਾਲ ਕਰਾਂਗੇ ਜ਼ਰੂਰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਚੋਣ ਪ੍ਰਕਿਰਿਆ ਵਿੱਚ ਜਮਹੂਰੀਅਤ ਕਿੰਨੇ ਚ ਆਉਂਦੀ ਹੈ? ਗਰਵਿੰਦ ਸਿੰਘ ਬਾਲੀ, ਤੁਸੀਂ ਲਿਫਾਫਾ ਕਲਚਰ ਦੀ ਗੱਲ ਕਰਦੇ ਹੋ, ਸਾਰੇ ਲਿਫਾਫੇ ਕਲਚਰ ਵਿੱਚ ਫਸੇ ਹੋਏ ਆ, ਫਿਰ ਤੁਸੀਂ ਇਹਨਾਂ 'ਤੇ ਕੋਈ ਸਵਾਲ ਚੁੱਕਦੇ ਹੋ? ਤੁਸੀਂ ਸਾਰੀ ਸਿਆਸਤ ਆਪਦੇ ਆਪ 'ਤੇ ਸਵਾਲ ਚੁੱਕੋ ਕਿ ਤੁਸੀਂ ਸਾਰੇ ਕਰਦੇ ਕੀ ਹੋ? ਪਹਿਲੀ ਗੱਲ ਤਾਂ ਇਹ ਹੈਗੀ ਕਿ ਕਿਆ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਬਣੇ ਨੇ ਪ੍ਰਧਾਨ, ਕਿਆ ਉਹ ਆਪਾਂ ਪੋਲੀਟਿਕਸ ਨਾਲ ਜੋੜ ਰਹੇ ਹਾਂ ਆਪਾਂ ਨੂੰ? ਫਿਰ ਠੀਕ ਹੈ, ਫਿਰ ਜੋ ਸੁਖਬੀਰ ਜੋੜ ਰਹੇ ਹੋ ਤੁਸੀਂ ਜੋੜ ਰਹੇ ਹੋ? ਨਹੀਂ ਮੈਂ ਜੇ ਸਾਰੀ ਪਾਰਟੀ ਜਿੱਦਾਂ ਹੁਣ ਇਹਨਾਂ ਨੇ ਢਿੱਲੋਂ ਸਾਹਿਬ ਨੇ ਇਹ ਗੱਲ ਕੀਤੀ ਹੈਗੀ ਵੀ ਕਾਂਗਰਸ ਕਲਚਰ, ਅਕਾਲੀ ਦਲ ਕਲਚਰ, ਆਮ ਆਦਮੀ ਪਾਰਟੀ ਕਲਚਰ, ਆਪਾਂ ਗੁਰਦੁਆਰਾ ਸਿੱਖੀ ਜਿਹੜਾ ਹੈਗਾ ਵੀ ਉਹ ਜਿਹੜੀ ਗੁਰਦੁਆਰੇ ਦੀ ਸਾਡੀ ਪਰੰਪਰਾ ਹੈ ਕਿ ਆਪਾਂ ਪੋਲੀਟਿਕਸ ਨਾਲ ਜੋੜ ਦਈਏ ਉਹਨੂੰ, ਇਹ ਤਾਂ ਸਿਲੈਕਸ਼ਨ ਹੋਈ ਹੈ ਔਰ ਇਹ ਸੈਂਕਸ਼ਨ ਹੋਈ ਹੈ, ਗੱਲਾਂ ਸਿਰਫ ਦੋ ਹੀ ਨੇ। ਜੇ ਆਪਾਂ ਕਹੀਏ ਆਪਣੇ ਪੰਜਾਬ ਦੀ ਗੱਲ ਆਪਾਂ ਅਗਰ ਕਰੀਏ ਕਿ ਪੰਜਾਬ ਦੇ ਅੰਦਰ ਮੁੱਖ ਮੰਤਰੀ ਡਿਕਲੇਅਰ ਕੀਤੇ ਗਏ ਸੀ ਅਮਰਿੰਦਰ ਸਿੰਘ ਜੀ ਕਿ ਹਾਂਜੀ ਅਸੀਂ ਮੁੱਖ ਮੰਤਰੀ ਇਹਨਾਂ ਨੂੰ ਬਣਾਵਾਂਗੇ। ਦੂਜੀਆਂ ਸਟੇਟਾਂ ਦੀ ਅਗਰ ਆਪਾਂ ਗੱਲ ਕਰੀਏ, ਜਿਹੜੀਆਂ ਸਟੇਟਾਂ ਦੇ ਲੋਕ ਉੱਥੇ ਕੰਮ ਕਰ ਰਹੇ ਨੇ ਉਹਨਾਂ ਨੂੰ ਜ਼ਿਆਦਾ ਪਤਾ, ਆਪਾਂ ਦੂਜੀ ਸਟੇਟ 'ਚ ਜਾਣ ਦੀ ਬਜਾਏ ਅਗਰ ਤੁਸੀਂ ਗੁਰਦੁਆਰੇ ਨੂੰ ਵੀ ਨਾਲ ਜੋੜ ਦਿਓਗੇ ਪੋਲੀਟਿਕਸ ਦੇ ਵਿੱਚ ਤਾਂ ਫਿਰ ਤਾਂ ਕੋਈ ਫਰਕ ਨਹੀਂ, ਫਿਰ ਤਾਂ ਸਾਰੀਆਂ ਪਾਰਟੀਆਂ ਇੱਕੋ ਜਿਹੀਆਂ ਗੱਲ ਕਰਨਗੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ ਸਾਡੀ ਪਾਰਟੀ ਹੋਵੇ, ਚਾਹੇ ਅਕਾਲੀ ਦਲ ਪਾਰਟੀ ਹੋਵੇ। ਇੱਕ ਗੁਰਦੁਆਰਾ ਜਿਹੜੀ ਸੰਸਥਾ ਹੈਗੀ ਹੈ, ਜਿਹੜੀ ਸਾਡੀ ਪਰੰਪਰਾ ਹੈਗੀ ਹੈ, ਜਿਹਨੂੰ ਅਸੀਂ ਹੁਕਮ ਮੰਨਦੇ ਹਾਂ, ਜਿਹਨਾਂ ਦਾ ਜਿਹਨਾਂ ਨੂੰ ਅਸੀਂ ਮਸਤਕ ਸਜਦਾ ਕਰਦੇ ਹਾਂ ਅਸੀਂ ਜਿਹਨਾਂ ਦੇ ਅੱਗੇ ਜਾ ਕੇ, ਉਹਨਾਂ ਦਾ ਰੂਲ, ਉਹਨਾਂ ਦਾ ਸਿਸਟਮ, ਉਹਨਾਂ ਦੇ ਮੈਂਬਰ ਸਮਾਨ, ਉਹਨਾਂ ਦੇ ਪ੍ਰਧਾਨ ਸਮਾਨ ਜਿਹੜੇ ਨੇ ਉਹ ਇੰਡੀਪੈਂਡੈਂਟ ਬਾਡੀ ਹੋਣੀ ਚਾਹੀਦੀ ਹੈ, ਉਹ ਇੰਡੀਪੈਂਡੈਂਟ ਬਾਡੀ ਹੀ ਅੱਗੇ ਚੱਲਣੀ ਚਾਹੀਦੀ ਹੈਗੀ। ਇਹ ਤਾਂ ਕਲੀਅਰ ਹੋ ਗਿਆ ਜੇ ਤੁਸੀਂ ਗੱਲ ਕਰ ਰਹੇ ਹੋ ਇਸ ਗੱਲ ਦੀ ਕਿ ਇਹਨਾਂ ਨੂੰ ਤੁਸੀਂ ਪਾਰਟੀ ਦੇ ਨਾਲ ਜੋੜਦੇ ਹੋ ਇਸ ਚੀਜ਼ ਨੂੰ, ਵੀ ਇਹ ਵੀ ਸਾਰੀਆਂ ਪਾਰਟੀਆਂ ਆਕ ਨੇ, ਆਪਾਂ ਇਹਨਾਂ ਨੂੰ ਪਾਰਟੀ ਨਾ ਸਮਝੀਏ ਮਾਨਯੋਗ, ਅਸੀਂ ਹਰਿਮੰਦਰ ਸਾਹਿਬ ਦੇ ਜਿਹੜੇ ਪ੍ਰਧਾਨ ਨੇ ਜਾਂ ਜੋ ਉਹਨਾਂ ਦਾ ਹੁਕਮ ਹੈਗਾ ਵੇ ਸਾਰੇ ਸਿੱਖ ਪੰਥ ਦੇ ਸਿਰ ਮੱਥੇ 'ਤੇ ਹੁੰਦਾ। ਅੱਜ ਕੀ ਹੋ ਗਿਆ? ਪੋਲੀਟਿਕਸ ਆ ਗਈ ਉਹਦੇ ਵਿੱਚ ਕਿ ਅੱਜ ਸੈਂਕਸ਼ਨ ਵੀ ਉਹਨਾਂ ਨੇ ਕੀਤਾ ਤੇ ਸਿਲੈਕਸ਼ਨ ਵੀ ਉਹਨਾਂ ਨੇ ਕਰ ਦਿੱਤੀ। ਅਸੀਂ ਆਹ ਕਹਿ ਰਹੇ ਹਾਂ, ਜੇ ਤੁਸੀਂ ਇਹ ਕਹਿੰਦੇ ਹੋ ਕਿ ਧਰਮ ਨੂੰ ਰਾਜਨੀਤਿਕ ਨੂੰ ਅਲੱਗ ਰੱਖਿਆ ਜਾਵੇ ਤੇ ਫਿਰ ਉਹਨੂੰ ਅਲੱਗ ਰੱਖੋ। ਤੁਸੀਂ ਕਹਿ ਰਹੇ ਹੋ ਧਰਮ ਨੂੰ ਰਾਜਨੀਤੀ ਤੋਂ ਵੱਖ ਹੋਣਾ, ਜੇ ਆਪਾਂ ਕਹਿੰਦੇ ਹਾਂ ਕਿ ਨਹੀਂ ਇੱਕੋ ਜਿਹੀ ਪਾਰਟੀਆਂ ਕਰਨ ਗੱਲ ਹੈ ਤਾਂ ਫਿਰ ਉਹ ਆਹ ਹੋਇਆ ਜੋ ਹੋਇਆ, ਫਿਰ ਆਪਾਂ ਇਹ ਕਹਿੰਦੇ ਹਾਂ ਕਿ ਹਾਂ ਠੀਕ ਹੈ ਜੀ ਜੇ ਅਕਾਲੀ ਦਲ ਨੇ ਕਰਤਾ। ਤੁਸੀਂ ਧਰਮ ਨੂੰ ਰਾਜਨੀਤੀ ਤੋਂ ਵੱਖ ਰੱਖਦੇ ਹੋ? ਰੱਖਣਾ ਨਹੀਂ, ਫਿਰ ਰੱਖਣਾ ਚਾਹੀਦਾ। ਤੁਹਾਨੂੰ ਤਾਂ ਦੁਸ਼ਮਣ ਜਮਾਤ ਕਹਿੰਦੇ ਪਏ, ਅੱਜ ਵੀ ਕਹਿੰਦੇ ਪਏ ਹੋ ਆਪਣੇ ਸਮੂਹ ਵਿੱਚ, ਅੱਜ ਵੀ ਕਹਿੰਦੇ ਪਏ ਆ। ਜੇ ਤੁਸੀਂ ਧਰਮ ਨੂੰ ਰਾਜਨੀਤੀ ਤੋਂ ਵੱਖ ਰੱਖਦੇ ਫਿਰ ਤੁਸੀਂ ਉੱਥੇ ਹਮਲੇ ਨਾ ਕਰਵਾਉਂਦੇ ਕਿੱਥੇ? ਜੇ ਤੁਸੀਂ ਧਰਮ ਨੂੰ ਰਾਜਨੀਤੀ ਤੋਂ ਵੱਖ ਰੱਖਦੇ ਫਿਰ ਤੁਸੀਂ ਹਮਲੇ ਨਾ ਕਰਵਾਉਂਦੇ ਉੱਥੇ। ਅੱਜ ਜੇ ਮੈਂ ਕਹਾਂ ਇੱਕ ਲੱਖ ਸਰਬੱਤ ਖਾਲਸਾ ਇੱਥੇ ਹੋ ਗਿਆ ਪੰਜਾਬ ਦੇ ਅੰਦਰ ਤੇ ਫਿਰ ਅਕਾਲੀ ਦਲ ਨੇ ਉਹਨਾਂ ਨੂੰ ਜੁਆਇਨ ਨਹੀਂ ਕੀਤਾ, ਉਹਨਾਂ ਨੂੰ ਖਾਲਿਸਤਾਨੀ ਦੱਸ ਦਿੱਤਾ, ਤੇ ਜੇ ਅੱਜ ਜੇ 30,000 ਜਾਂ 50,000 ਆਦਮੀ ਉੱਥੇ ਬੈਠਾ ਹੋਇਆ ਤੇ ਉਹਨਾਂ ਨੂੰ ਇੰਡੀਪੈਂਡੈਂਟ ਦੱਸ ਰਹੇ ਨੇ, ਉਹਨਾਂ ਨੂੰ ਖਾਲਿਸਤਾਨੀ ਦੱਸ ਰਹੇ ਨੇ, ਕਿਆ ਉਹ ਸਿੱਖ ਸੰਗਤ ਨਹੀਂ ਹੈਗੀ? ਕਿ ਉਹ ਆਪਣਾ ਇਮਾਨ ਔਰ ਆਪਣੀ ਜਾਨ ਲਾ ਕੇ ਉੱਥੇ ਬੈਠੇ ਨੇ? ਕਿਆ ਉਹ ਇਨਸਾਫ ਮੰਗ ਰਹੇ ਨੇ? ਕਿਆ ਉਹ ਗਲਤ ਬੈਠੇ ਨੇ? ਜੇ ਆਪਾਂ ਉਸ ਗੱਲ ਨੂੰ ਲਈਏ ਤੇ ਆਪਾਂ ਇਸ ਗੱਲ ਨੂੰ ਵੀ ਲਈਏ, ਫਿਰ ਆਪਾਂ 1978 ਵਾਲੀ ਗੱਲ ਵੀ ਲਈਏ ਕਿ ਜਦੋਂ 13 ਸਿੰਘ ਮਾਰੇ ਗਏ ਸੀ ਉੱਥੇ, ਆਪਾਂ ਉਸ ਗੱਲ ਨੂੰ ਵੀ ਇਹ ਲਈਏ? ਤੁਸੀਂ ਇੱਕ ਗੱਲ ਨੂੰ ਹਮੇਸ਼ਾ ਲੈ ਕੇ ਚੱਲਦੇ ਹੋ ਕਿ ਨਹੀਂ ਜੀ ਇਹਨਾਂ ਨੇ ਆਹ ਕੀਤਾ, ਇਹਨਾਂ ਨੇ ਆਹ ਕੀਤਾ ਤੇ ਅੱਜ ਕੀ ਹੋਇਆ? ਤੁਹਾਡੇ ਮੁਤਾਬਕ ਇਨਸਾਫ ਮੰਗਦੇ ਪਏ ਬਰਗਾੜੀ ਜਿਹੜੇ ਬੈਠੇ ਆ? ਬਿਲਕੁਲ ਇਨਸਾਫ ਮੰਗਦੇ, ਕਿਉਂ ਨਹੀਂ ਦਿੰਦੇ? ਕਿਉਂ ਨਹੀਂ ਇਨਸਾਫ? ਫਿਰ ਇਨਸਾਫ ਦਿੰਦੇ ਕਿਉਂ ਨਹੀਂ ਫਿਰ ਤੁਸੀਂ? ਨਹੀਂ ਸਾਡੇ ਵਾਲੋ ਫਿਰ ਦਿੰਦੇ ਕਿਉਂ ਨਹੀਂ? ਫਿਰ ਦਿੰਦੇ ਕਿਉਂ ਨਹੀਂ? ਨਹੀਂ ਨਹੀਂ ਸਾਡੇ ਵਾਲੇ ਜਿਹੜੀ ਗੱਲ ਆ ਉਹ ਤਾਂ ਹੋ ਰਹੀ ਹੈ, ਸਾਡੇ ਵਾਲੋ ਸਾਡੀ ਗਵਰਨਮੈਂਟ ਕਰ ਰਹੀ ਹੈ, ਮਗਰ ਤੁਸੀਂ ਇਹ ਕਹੋ ਕਿ ਇਹਨਾਂ ਨੂੰ ਤੁਸੀਂ ਰਾਜਨੀਤੀ ਨਾਲ ਜੋੜ ਦਿਓਗੇ, ਅਸੀਂ ਬਿਲਕੁਲ ਨਿੰਦਾ ਕਰਦੇ ਹਾਂ। ਜਗਤਾਰ ਸਿੰਘੜਾ, ਇਹ ਰਾਜਨੀਤਿਕ ਨਾਲ ਬਿਲਕੁਲ ਨਹੀਂ ਜੁੜਨੀ। ਜਗਤਾਰ ਸਿੰਘੜਾ, ਤੁਹਾਡੇ ਤੇ ਆਗੂ ਕਹਿ ਰਹੇ ਗੈਰ ਕਾਨੂੰਨੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ। ਨਹੀਂ, ਗੈਰ ਕਾਨੂੰਨੀ ਜਿਹੜੀ ਗੱਲ ਹੈ ਉਹ ਫੂਲਕਾ ਜੀ ਸੀਨੀਅਰ ਵਕੀਲ ਨੇ, ਉਹਨਾਂ ਨੇ ਕਲੀਅਰ ਕੱਟ ਦੱਸਤਾ ਹੈ, ਉਹ ਤੇ ਦੋ ਲਾਈਨਾਂ ਦੀ ਗੱਲ ਹੈ ਸਾਰੀ। 2011 ਦੀ ਇਲੈਕਸ਼ਨ ਹੋਈ ਹੈ, ਕੇਸ ਠੋਕ ਦੋ। ਨਹੀਂ ਚਲੋ, ਕੇਸ ਠੋਕਣ ਨਾਲ ਦੇਖੋ, ਅਸੀਂ ਜੇ ਗੈਰ ਕਾਨੂੰਨੀ ਆ ਸਿਰਫ ਪੋਲੀਟੀਕਲ ਬਿਆਨਬਾਜ਼ੀ ਤੱਕ ਸੀਮਤ ਹੈ? ਨਹੀਂ ਨਹੀਂ, ਇਹ ਕੋਈ ਗੱਲ ਨਹੀਂ ਹੈਗੀ। ਦੇਖੋ, ਅਸੀਂ ਮਤਲਬ ਕਿ ਪ੍ਰਾਇਓਰਟੀਜ਼ ਹੁੰਦੀਆਂ ਆ, ਇਹਦੇ 'ਚ ਸਾਰਿਆਂ ਨੇ ਰਲ ਕੇ ਫੈਸਲਾ ਲੈਣਾ। ਤੁਸੀਂ ਸਾਰੇ ਕਹਿੰਦੇ ਹੋ ਅਸੀਂ ਇਹਨਾਂ ਨੂੰ ਮੁਕਤ ਕਰਾਉਣਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੰਗੇੜਾ ਸਾਹਿਬ ਆ ਚਿੱਠੀ ਪਈ ਆ ਵੀ ਕੇਸ ਠੋਕਣਾ ਇਹਨਾਂ 'ਤੇ ਜੇ ਗੈਰ ਕਾਨੂੰਨੀ ਆ? ਨਹੀਂ ਦੇਖੋ, ਗੈਰ ਕਾਨੂੰਨੀ ਦਾ ਲੌਜਿਕ ਦੱਸ ਤਾਂ ਦਿੱਤਾ ਹੈ, ਇਹ 'ਚ ਬਹਿਸ ਕਰਨ ਨਾਲ ਥੋੜ੍ਹੀ ਗੈਰ ਕਾਨੂੰਨੀ ਹੋਣੇ ਆ ਜਾਂ ਕਾਨੂੰਨੀ ਹੋਣੇ ਆ।
ਟਕਸਾਲੀ ਜਿਹੜੇ ਧਾਰਮਿਕ ਬੰਦੇ ਸੀਗੇ, ਟਕਸਾਲੀ ਆਗੂ ਸੀਗੇ, ਉਹਨਾਂ ਨੂੰ ਹੌਲੀ ਹੌਲੀ ਖੁੰਜੇ ਲਗਾ ਕੇ ਇਹਦਾ ਪਰਿਵਾਰੀਕਰਨ ਕੀਤਾ ਐਸ ਜੀ ਪੀ ਸੀ ਦਾ। ਠੀਕ ਹੈ ਜੀ, ਉਹਦਾ ਪਰਿਵਾਰੀਕਰਨ ਕੀਤਾ, ਹੁਣ ਪਹਿਲਾਂ ਕਬਜ਼ੇ 'ਚ ਸਾਰੀ ਰੈੱਡ ਲਾਈਟਾਂ ਦੇਣ ਤੱਕ ਦੀ ਗੱਲ ਹੈ, ਚਾਹੇ ਹੋਰ ਗੱਲ ਹੈ, ਚਾਹੇ ਇੱਕ ਇੱਕ ਚੁਣ ਕੇ ਬੰਦਿਆਂ ਨੂੰ ਬਾਹਰ ਕੱਢਣ ਦੀ ਗੱਲ ਹੈ। ਦੇਖੋ ਗੱਲ ਤਾਂ ਮਰਿਆਦਾ ਦੀ ਹੈ ਨਾ, ਠੀਕ ਹੈ, ਉੱਥੇ ਬਰਗਾੜੀ ਲੋਕ ਬੈਠੇ ਆ ਜਿਹੜੇ ਕੁਛ ਮੰਗਾਂ ਮੰਗ ਰਹੇ ਆ, ਉਹਨਾਂ ਦੇ ਵੱਲ ਐਸ ਜੀ ਪੀ ਸੀ ਉਹਨਾਂ ਗੱਲਾਂ ਤੇ ਫੇਲ ਹੋਈ ਆ, ਗੁਰਦੁਆਰਿਆਂ ਦੇ ਪ੍ਰਬੰਧ ਪ੍ਰੋਪਰ ਕਰਨ ਵਿੱਚ ਫੇਲ ਹੋਈ ਆ। ਐਸ ਜੀ ਪੀ ਸੀ ਦੇ ਕੰਮ ਵੱਖਰੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਕੰਮ ਵੱਖਰੇ ਨੇ, ਪਰ ਉਹਦੀ ਕਮਾਂਡ ਸਿਰਫ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਹੱਥ ਚ ਆ ਗਈ ਆ। ਵੱਖਰੇ ਹੋ ਬਰਗਾੜੀ ਵਾਲਾ ਤਾਂ ਤੁਸੀਂ ਵੱਖਰੇ ਹੋ, ਨਹੀਂ ਚਲੋ ਤੁਸੀਂ ਵੱਖਰੇ ਆਪਦੀ ਗੱਲ ਕਰਿਆ ਕਰੋ, ਆਪਦੀ ਪਾਰਟੀ ਵੱਖਰੀ ਹੋਣੀ ਚਾਹੀਦੀ ਆ, ਸਿਆਸੀ ਪਾਰਟੀ ਵੱਖਰੀ ਹੋਣੀ ਚਾਹੀਦੀ ਆ। ਐਚ ਐਸ ਫੁਲਕਾ ਸੀਨੀਅਰ ਵਕੀਲ ਨੇ ਉਹ ਕਹਿ ਰਿਹਾ ਗੈਰ ਕਾਨੂੰਨੀ ਆ ਸਭ ਕੁਝ। ਨੋ ਨੋ, ਨਾਟ ਗੈਰ ਕਾਨੂੰਨੀ, ਦੇਖੋ ਐਕਟ ਗਵਰਨ ਕਰ ਰਿਹਾ ਉਸ ਨੂੰ, ਐਕਟ ਦੇ ਅਧੀਨ ਹੀ ਇਲੈਕਸ਼ਨ ਹੋਈ ਆ। ਡੈਪਟੀ ਕਮਿਸ਼ਨਰ ਉੱਥੇ ਉਹ ਹੁੰਦਾ ਹੈਗਾ, ਸਾਰੇ ਓਬਜ਼ਰਵ ਕਰਦਾ ਸਾਰੀ ਇਲੈਕਸ਼ਨ ਦੇ ਪ੍ਰੋਸੈਸ ਨੂੰ। ਤੋ ਜੇ ਗੈਰ ਕਾਨੂੰਨੀ ਆ ਤਾਂ ਮੈਂ ਫੁਲਕਾ ਸਾਹਿਬ ਤੋਂ ਮੰਗ ਕਰਦਾ ਕਿ ਸੁਪਰੀਮ ਕੋਰਟ ਕੋਲ ਕਿਉਂ ਨਹੀਂ ਜਾਂਦੇ, ਸੁਪਰੀਮ ਕੋਰਟ ਕਿਉਂ ਨਹੀਂ ਉਸ ਦਾ ਨੋਟਿਸ ਲੈਂਦਾ? ਤੁਸੀਂ ਉਹ ਕਹਿੰਦੇ ਮੈਂ ਪ੍ਰਧਾਨ ਮੰਤਰੀ ਸਾਹਿਬ ਚਿੱਠੀ ਲਿਖੀ ਆ, ਚਿੱਠੀ ਲਿਖਣੀ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖਣੀ ਆ ਜਾਂ ਤੁਸੀਂ ਸੁਪਰੀਮ ਕੋਰਟ ਦੇ ਕੋਲ ਜਾਣਾ? ਪ੍ਰਧਾਨ ਮੰਤਰੀ ਨੂੰ ਹਜ਼ਾਰਾਂ ਚਿੱਠੀਆਂ ਡੇਲੀ ਆਉਂਦੀਆਂ, ਆਰ ਦੇ ਗੋ ਟੂ ਦੀ ਇਨਟੂ ਦੀ ਡਸਟਬਿਨ। ਲੇਕਿਨ ਜੇ ਤੁਸੀਂ ਨੋਟਿਸ ਜੇ ਉਸ ਦੇ ਉੱਤੇ ਸੀਰੀਅਸ ਹੋ ਤੁਸੀਂ, ਦੈਨ ਯੂ ਸ਼ੁਡ ਹੈਵ ਗੋਨ ਟੂ ਦੀ ਸੁਪਰੀਮ ਕੋਰਟ। ਨਹੀਂ, ਇਲੈਕਸ਼ਨ ਤਾਂ ਡਿਊ ਹੈ ਨਾ ਢਿੱਲੋਂ ਸਾਹਿਬ, ਇਲੈਕਸ਼ਨ ਆਈ 100% ਐਗਰੀ ਵਿਦ ਯੂ, ਬਸ ਫਿਰ ਇਹੀ ਮਤਲਬ ਉਹਨਾਂ ਦੇ ਕਹਿਣ ਦਾ। ਨਹੀਂ, ਮਤਲਬ ਹੋਣਾ ਗੱਲ ਵੱਖਰੀ ਆ, ਸੁਪਰੀਮ ਕੋਰਟ ਤੁਸੀਂ ਰੋਜ਼ ਜਾਂਦੇ ਹੋ ਕੇਸ ਚੁੱਕਣ ਤੇ। ਆਈ ਐਮ ਨਾਟ ਸਪੋਰਟਿੰਗ ਐਨੀ ਪੁਆਇੰਟ ਆਫ ਵਿਊ, ਆਈ ਐਮ ਸਿੰਪਲੀ ਸਟੇਟਿੰਗ ਦੀ ਫੈਕਟ ਵਿਚ ਇਜ਼ ਦੀ ਰਿਐਲਿਟੀ, ਵੀ ਮਸਟ ਅੰਡਰਸਟੈਂਡ ਦੀ ਰਿਐਲਿਟੀ। ਠੀਕ ਹੈ, ਤੋ ਉਸ ਕੰਟੈਕਸਟ ਦੇ ਵਿੱਚ ਉਹ ਸ਼੍ਰੋਮਣੀ ਗੁਰਦਾ ਉਹਦਾ ਬਜਟ ਪਾਸ ਹੁੰਦਾ, ਐਕਟ ਆ, ਆਡਿਟ ਹੁੰਦਾ ਬਜਟ, ਐ ਥੋੜਾ ਵੀ ਹਵਾ ਚ ਚਲੀ ਜਾਂਦਾ। ਮਤਲਬ ਇਹ ਹੈ ਇਲੈਕਸ਼ਨ ਡਿਊ ਹੈ, ਇਲੈਕਸ਼ਨ ਡਿਊ ਹੈ, ਉਹਦੀ ਪ੍ਰੋਬਲਮ ਮੈਂ ਦੱਸਦਾ ਪ੍ਰੋਬਲਮ ਕੀ ਆ। ਅੱਜ ਪ੍ਰੋਬਲਮ ਇਹ ਆ ਕਿ ਜਿਹੜਾ ਫੇਸ ਲੈ ਕੇ ਸਰਦਾਰ ਸੁਖਵੀਰ ਸਿੰਘ ਹੁਣੀ ਆਉਂਦੇ ਆ, ਜਿਸ ਤਰ੍ਹਾਂ ਇਹਨਾਂ ਦਾ ਲਿਆ ਹੈ ਲੌਂਗੋਵਾਲ ਦਾ, ਲੌਂਗੋਵਾਲ ਦੇ ਫੇਸ ਦੀ ਕੋਈ ਕ੍ਰੈਡੀਬਿਲਿਟੀ ਨਹੀਂ ਅਮੰਗਸ ਦੀ ਸਿੱਖ ਮਾਸਿਸ। ਇਹ ਜੇ ਕੋਈ ਕ੍ਰੈਡੀਬਲ ਫੇਸ ਆਏਗਾ ਤਾਂ ਦਾ ਪੀਪਲ ਵੁੱਡ ਐਕਸੈਪਟ ਦੈਟ ਪ੍ਰੋਸੈਸ ਈਵਨ। ਲੇਕਿਨ ਅਨਫੋਰਚੂਨੇਟਲੀ ਇਸ ਕਿਸਮ ਦੇ ਆਉਂਦੇ ਆ ਜਿਹੜੇ ਮਿਨੀਏਚਰਸ ਹੈਗੇ, ਛੋਟੇ ਛੋਟੇ ਬੰਦੇ ਆ ਜਿਨ੍ਹਾਂ ਦੀ ਮੈਨੂੰ ਤਾਂ ਮੈਂ ਤਾਂ ਹੁਣ ਹਾਂਜੀ ਨਹੀਂ ਨਹੀਂ ਮਾਨ ਸਨਮਾਨ ਦੀ ਨਹੀਂ ਗੱਲ, ਤੁਸੀਂ ਮਾਨ ਸਨਮਾਨ ਤਾਂ ਬੰਦੇ ਦੀ ਪਰਸਨੈਲਿਟੀ ਦਾ ਹੁੰਦਾ, ਬੰਦੇ ਦੇ ਕ੍ਰੈਡਿਟ ਦਾ ਹੁੰਦਾ, ਬੰਦੇ ਦੀ ਕੰਟਰੀਬਿਊਸ਼ਨ ਦਾ ਹੁੰਦਾ, ਬੰਦੇ ਦੀ ਜੋ ਉਸਨੇ ਕੀਤਾ ਉਹਦੇ ਕਿਰਦਾਰ ਦਾ ਹੁੰਦਾ। ਤੋ ਇਸ ਕਿਸਮ ਦੀ ਕਿਹੜੀ ਗੱਲ ਆ? ਪਹਿਲਾਂ ਤਾਂ ਤੁਸੀਂ ਵੋਟਾਂ ਲੈਣ ਲਈ ਜਾਂਦੇ ਰਹੇ ਆਪਣੇ ਸਰਸੇ ਵਾਲੇ ਕੋਲ, ਲੌਂਗੋਵਾਲ ਸਾਹਿਬ, ਉਹ ਚੀਜ਼ ਹੀ ਆਪਣੀ ਆਪਣੇ ਆਪ ਤੋਂ ਲਾ ਦੇਣ। ਠੀਕ ਹੈ, ਜੇ ਕੋਈ ਐਸਾ ਬੰਦਾ ਹੁੰਦਾ ਮੈਂ ਸਮਝਦਾ ਤਾਂ ਡੈਫੀਨਿਟਲੀ ਹਰ ਸਿੱਖ ਸਿਰ ਝੁਕਾਉਂਦਾ ਉਸਦੇ ਜੇ। ਲੇਕਿਨ ਤੁਸੀਂ ਇੱਕ ਮਿੰਟ ਇੰਸਟੀਟਿਊਸ਼ਨ ਆ ਜਿਹੜੇ ਉਹ ਇੰਸਟੀਟਿਊਸ਼ਨ ਨਹੀਂ ਹੁੰਦੇ, ਇੰਸਟੀਟਿਊਸ਼ਨ ਨੂੰ ਰਨ ਵਾਲਿਆਂ ਦਾ, ਰਨ ਕਰਨ ਵਾਲਿਆਂ ਦਾ ਚੰਦ ਸਿਪਰਾਟ, ਤੁਹਾਡੀ ਕੀ ਮਜਬੂਰੀ ਹੈ ਕਿ ਗੋਬਿੰਦ ਸਿੰਘ ਲੌਂਗੋਵਾਲ ਨੂੰ ਹੀ ਤੁਸੀਂ ਪ੍ਰਧਾਨ ਬਣਾਉਣਾ ਚਾਹੁੰਦੇ ਹੋ? ਗੋਬਿੰਦ ਸਿੰਘ ਲੌਂਗੋਵਾਲ ਤੋਂ ਵਧੀਆ ਬੰਦਾ ਤੁਹਾਨੂੰ ਨਹੀਂ ਮਿਲ ਰਿਹਾ ਜਾਂ ਗੋਬਿੰਦ ਸਿੰਘ ਲੌਂਗੋਵਾਲ ਵਾਂਗ ਯੈਸ ਮੈਨ ਕੋਈ ਹੋਰ ਹੈ ਨਹੀਂ ਇਸ ਵਕਤ? ਸਭ ਤੋਂ ਪਹਿਲਾਂ ਤਾਂ ਮੈਂ ਢਿੱਲੋਂ ਸਾਹਿਬ ਨੇ ਬੜਾ ਕਿਹਾ ਕਿ ਕਰੂਅਲ ਜੋਕ ਹੈਗਾ, ਮੈਂ ਇੱਕ ਬੇਨਤੀ ਕਰਾਂ ਕਿ ਉੱਥੇ ਆਉਂ ਓਪਨਲੀ ਅਨਾਊਂਸ ਹੁੰਦਾ ਕੋਈ ਹੋਰ ਭਾਈ ਕੋਈ ਕੈਂਡੀਡੇਟ ਹੈਗਾ, ਅਤੇ ਜੇ ਕੈਂਡੀਡੇਟ ਕਿਸੇ 'ਚ ਬਣਨ ਦੀ ਜ਼ਰੂਰਤ ਨਹੀਂ ਜਾਂ ਬੰਦੇ ਹੈ ਨਹੀਂ ਤਾਂ ਇਹ ਕਰੂਅਲ ਜੋਕ ਕਿਵੇਂ ਹੋ ਗਿਆ? ਮੈਂ ਇੱਕ ਬੇਨਤੀ ਕਰਾਂ, ਸਾਨੂੰ ਬਾਹਰਲਿਆਂ ਤੋਂ ਨਹੀਂ ਖਤਰਾ, ਸਾਨੂੰ ਸਿੱਖਾਂ ਨੂੰ ਇੱਕ ਦੂਜੇ ਨੂੰ ਢਾਉਣ 'ਤੇ ਲੱਗੇ ਹੋਏ ਹਾਂ, ਇਸੇ ਦਾ ਹੀ ਖਤਰਾ ਹੈ। ਇੱਕ ਦੂਜੀ ਮੈਂ ਬੇਨਤੀ ਕਰਦਿਆਂ, ਗੋਬਿੰਦ ਸਿੰਘ ਲੌਂਗੋਵਾਲ ਕਦੇ ਡੇਰੇ ਸਰਸੇ ਨਹੀਂ ਗਏ, ਮੈਂ ਬੜੀ ਜ਼ਿੰਮੇਵਾਰੀ ਨਾਲ ਇੱਥੇ ਕਹਿ ਸਕਦਾ। ਨਹੀਂ, ਉਹਨਾਂ ਦਾ ਲਿਸਟ ਹੈਗਾ ਜੀ, ਤਨਖਾਹੀ ਹੈ ਜਿਹੜੇ ਕਰਾਰ ਦਿੱਤੇ। ਚਲੋ ਉਹਨਾਂ ਨੇ ਲਿਸਟ ਮੈਨੂੰ ਮੈਨੇ ਪਾ ਦੇ ਦਿਓ, ਚੰਗੀ ਬੇਨਤੀ ਸੁਣ ਲਓ, ਲਿਸਟ 'ਚ ਪਾ ਲਿਆ ਨਾ ਪਾ ਲਿਆ ਮੈਂ ਜ਼ਿੰਮੇਵਾਰੀ। ਸਵਾਲ ਦਾ ਜਵਾਬ ਤਾਂ ਦੇ ਦਿਓ ਚੰਗੀ ਬਰਾੜ, ਤੁਸੀਂ ਕਹਿ ਰਹੇ ਗੱਲਾਂ ਦਾ ਜਵਾਬ ਲੋਕਾਂ ਬਾਕੀਆਂ ਦਾ ਵੀ ਦੇ ਲੈਣਗੇ। ਦੇ ਲਓ ਦੇ ਲਓ, ਜਦੋਂ ਤੁਹਾਡਾ ਮੌਕਾ ਆ ਗਿਆ ਤਾਂ ਤੁਸੀਂ ਕਹਿ ਰਹੇ ਜ਼ਿੰਮੇਵਾਰੀ ਨਾਲ ਬਿਆਨ ਦੇ ਰਿਹਾ ਮੈਂ ਚੰਗੀ ਬਰਾੜ। ਜੇ ਤਨਖਾਹੀਆਂ ਦੀ ਲਿਸਟ ਵਿੱਚ ਗੋਬਿੰਦ ਸਿੰਘ ਲੌਂਗੋਵਾਲ ਦਾ ਨਾਮ ਸ਼ਾਮਲ ਕੀਤਾ ਗਿਆ, ਗਲਤੀ ਨਾਲ ਸ਼ਾਮਲ ਹੋਇਆ? ਮੈਨੂੰ ਨਹੀਂ ਪਤਾ ਕਿਉਂ ਸ਼ਾਮਲ ਹੋਇਆ, ਕਿਵੇਂ ਹੋਇਆ, ਪਰ ਮੈਂ ਕਹਿੰਦਾ ਕਿ ਡੇਰੇ ਸਿਰਸੇ ਉਹ ਨਹੀਂ ਗਏ, ਇਹ ਮੈਂ ਜ਼ਿੰਮੇਵਾਰੀ ਨਾਲ ਕਹਿ ਰਿਹਾ। ਇੱਕ ਦੂਜੀ ਮੈਂ ਬੇਨਤੀ ਕਰਾਂ, ਜਿਹੜੀ ਫੂਲਕਾ ਸਾਹਿਬ ਦੀ ਚਿੱਠੀ ਦੀ ਗੱਲ ਹੈ, ਸੁਪਰੀਮ ਕੋਰਟ ਮਾਨਯੋਗ ਨੇ ਜਿਹੜਾ ਸੀਗਾ ਕੋਈ ਡਾਇਰੈਕਸ਼ਨ ਨਹੀਂ ਦਿੱਤੀ ਵੀ ਇਹਦੀ ਖਤਮ ਹੋ ਗਈ ਹੈ। ਮਾਨਯੋਗ ਸੁਪਰੀਮ ਕੋਰਟ ਨੇ ਜਿਹੜੀਆਂ ਜਿਹੜੀਆਂ ਗੱਲਾਂ ਰੱਖੀਆਂ ਸੀ ਉਹਨਾਂ ਨੇ ਸੈਂਟਰ ਨੂੰ ਡਾਇਰੈਕਸ਼ਨ ਦਿੱਤੀ ਕਿ ਤੁਸੀਂ ਇਸ ਨੂੰ ਦੇਖੋ। ਜਦ ਪਹਿਲੀ ਮੀਟਿੰਗ ਹੀ ਜਿਹੜੀ ਤੋਂ ਹੋਣੀ ਹੈ ਤੇ ਉਹਦੇ ਤੋਂ 5 ਸਾਲ ਇਜਲਾਸ ਦੇ ਹੁੰਦੇ ਆ, ਕਿਉਂਕਿ ਮਾਨਯੋਗ ਸੁਪਰੀਮ ਕੋਰਟ ਦਾ ਸਟੇ ਸੀ, ਕਿਸੇ ਹੋਰ ਦਾ ਤਾਂ ਹੈ ਨਹੀਂ ਸੀਗਾ। ਜੇ ਤਾਂ ਕਿਸੇ ਹੋਰ ਕੋਰਟ ਦਾ ਹੁੰਦਾ ਤਾਂ ਸ਼ਾਇਦ ਮਾਨਯੋਗ ਸੁਪਰੀਮ ਕੋਰਟ ਮੰਨ ਲੈਂਦੀ। ਇਸ ਕਰਕੇ ਫੂਲਕਾ ਸਾਹਿਬ ਆਪਣੀ ਇੱਕ ਵੱਖਰੀ ਸਿਆਸਤ ਜਿਹੜੀ ਆ ਉਹ ਚਮਕਾਉਣ ਲੱਗੇ ਪਏ ਆ, ਇੱਕ ਗੱਲ। ਦੂਜੀ ਮੈਂ ਬੇਨਤੀ ਕਰਦੇ ਹਾਂ ਕਿ ਜਿਹੜੀ ਵਾਰੀ ਵਾਰੀ ਇੱਥੇ ਚੱਬੇ ਦੀ ਵੀ ਗੱਲ ਚੱਲੀ, ਬਰਗਾੜੀ ਦੀ ਵੀ ਚੱਲੀ, ਮੈਂ ਇਸ ਗੱਲ ਨਾਲ ਸਹਿਮਤ ਹਾਂ ਕਿ ਬਹੁਤ ਸਾਰੇ ਲੋਕ ਉੱਥੇ ਗੁਰੂ ਸਾਹਿਬ ਦੇ ਨਾਂ 'ਤੇ ਇਕੱਠੇ ਹੁੰਦੇ ਆ,
कि एक कांग्रेस स्पॉन्सर्ड शो भी बन के रहेगा क्योंकि सारा कुछ सामने वापरता रहा इहदे च कोई दो राय नहीं है किस किस्म के लोग भावे वह सिक्की का जाना भावे लाली दूजे का मजीठिए का जाना जां जिहड़े हरमंदर गिल की सपोर्ट जां सारिया गल्लां इह सामने है गियां मेरी एक बेनती है कांग्रेस स्पॉन्सर्ड है जां आईएस स्पॉन्सर्ड नहीं वो जिहड़ा जिहड़ा आईएसआई असीं कहने आ 16 करोड़ की असीं आईएसआई सिर्फ 16 करोड़ के अकाउंट के खात्या की गल कर रहे हैं वरना असीं कोई सारी पब्लिक उत्थे बैठी उहनूं आईएसआई नहीं कहिंदे गे एक मैं बेनती करदा दूजी मेरी हाथ बन के बेनती हैगी है कि कोई भी कद जिहड़ा वड्डा जे 25 वारी चौड़ा साहब प्रधान बने सी तां उहनां दा कद पहले दिन इहो ही सीगा जे अज दूजी वारी बने आ पहलां उह एमएलए रहे आ पंथक संस्थावां दे विच सारी उहनां दी पल हैगी है सारी दी सारी धार्मिक जीवन हैगा उहनां दा इस करके मेरी बेनती है कि जे उ कह देना कि इन्हों तो मन वाले नहीं गए फिर मनोंगे किनू आप मैं ये तो दस दो ना भी किनू मनोंगे उन्होंने ढिल्लों साहब कोई चंगा लगता हो सकता बाली साहब कोई हो सकता कैप्टन साहब कोई हो सकता पर जो जो साडा डेमोक्रेटिक सिस्टम बने है ਉਹ ਤੋਂ ਬਾਹਰ ਅਸੀਂ ਕਿਵੇਂ ਜਾ ਸਕਦੇ ਹਾਂ ਹਰ ਬੰਦੇ ਦੀ ਰਾਏ ਤਾਂ ਵੱਖਰੀ ਹੋਣੀ ਚਾਹੀਦੀ ਹੈ ਡੈਮੋਕਰੇਟਿਕ ਤਰੀਕੇ ਨੇ ਗੋਬਿੰਦ ਸਿੰਘ ਲੌਂਗੋਵਾਲ ਦਾ ਨਾਮ ਦੂਜੀ ਵਾਰ ਸੁਝਾਇਆ ਕੁਦਰਤੀ ਗੱਲ ਹੈ ਜੀ ਇੱਕ ਹੋਰ ਛੋਟਾ ਬ੍ਰੇਕ ਲਾ ਡਾਕਟਰ ਲੋਮਾ ਆ ਰਿਹਾ ਵਾਪਸ ਇੱਕ ਹੋਰ ਛੋਟਾ ਬ੍ਰੇਕ ਲਵਾਂਗੇ ਮੇਰੇ ਤੋਂ ਵਾਪਸ ਆਵਾਂ ਕੇ ਗੋਬਿੰਦ ਸਿੰਘ ਲੌਂਗੋਵਾਲ ਡੇਰੇ ਜਾਂਦੇ ਰਹੇ ਸਵਾਲ ਇੱਥੇ ਆ ਕੇ ਰੋਕਿਆ ਨਹੀਂ ਨਹੀਂ ਜਾਂਦੇ ਕਾਲੀ ਦਲ ਕਹਿ ਰਿਹਾ ਨਹੀਂ ਜਾਂਦੇ ਰਹੇ ਮੈਂ ਅਗਲੀ ਗੱਲ ਵੀ ਕਹਿ ਰਿਹਾ ਸੁਣ ਲਿਆ ਕਰੋ ਪੂਰੀ ਗੱਲ ਮੈਂ ਅਗਲੀ ਗੱਲ ਵੀ ਕਹਿ ਰਿਹਾ ਇਹ ਕਹਿੰਦੇ ਨਹੀਂ ਜਾਂਦੇ ਰਹੇ ਤਨਖਾਹੀਆ ਕਰਾ ਦਿੱਤਾ ਗਿਆ ਸੀ ਉਹਦਾ ਪਤਾ ਨਹੀਂ ਕਿਉਂ ਕਰਾ ਦਿੱਤਾ ਗਿਆ ਨਹੀਂ ਤਨਖਾਹੀਆ ਵੀ ਇਕਰਾਰ ਨਹੀਂ ਦਿੱਤਾ ਨਹੀਂ ਕਰਾ ਦਿੱਤਾ ਚਲੋ ਇੱਕ ਹੋਰ ਤੁਸੀਂ ਚੈੱਕ ਕਰ ਲਿਓ ਕਲੈਰੀਫਿਕੇਸ਼ਨ ਮਿਲਦੀਆਂ ਪਈਆਂ ਨਾਲ ਨਾਲ ਪਰ ਕਲੈਰੀਫਿਕੇਸ਼ਨ ਇਸ ਗੱਲ ਦੀ ਕਦੋਂ ਮਿਲੇਗੀ ਬੀਬੀ ਕਿਰਨਜੋਤ ਕੌਰ ਨੂੰ ਰੋਕਿਆ ਕਿਉਂ ਕਿਹਾ ਬਲਵਿੰਦਰ ਬੈਂਸ ਜਿਹੜੇ ਮੁੱਦੇ ਦੀ ਗੱਲ ਕਰਦੇ ਸੀ ਕਿ ਉਹ ਸਿਆਸਤ ਤੋਂ ਪ੍ਰੇਰਿਤ ਸੀ ਜਾਂ ਉਹ ਵਾਕਿਆ ਹੀ ਧਾਰਮਿਕ ਗ੍ਰੰਥ ਦੀ ਗੱਲ ਕਰਦੇ ਪਏ ਸੀ ਜਿਸ ਦਾ ਵਿਰੋਧ ਕੀਤਾ ਗਿਆ ਬਾਈਕਾਟ ਕਿਉਂ ਹੋਇਆ ਬ੍ਰੇਕ ਤੋਂ ਬਾਅਦ ਵਾਪਸ ਆ ਕੇ ਦੋਨੋਂ ਸਵਾਲ ਲਵਾਂਗੇ ਜ਼ਰੂਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਚੋਣ ਪ੍ਰਕਿਰਿਆ ਵਿੱਚ ਜਮਹੂਰੀਅਤ ਕਿੰਨੀ ਚੁਣੌਤੀ ਹੈ ਡਾਕਟਰ ਲੰਮਾ ਆ ਰਿਹਾ ਤੁਹਾਡੇ ਕੋਲ ਕੈਪਟਨ ਜਨਰਲ ਸਿੱਧੂ ਪਹਿਲਾਂ ਤੁਸੀਂ ਆਪਣਾ ਕਮੈਂਟ ਕਰ ਲਓ ਦੇਖੋ ਬਰਾੜ ਸਾਹਿਬ ਕਹਿੰਦੇ ਕਿ ਸੁਖਬੀਰ ਬਾਦਲ ਨੇ 4 ਦਿਨ ਲਗਾਏ ਇੱਕ ਇੱਕ ਮੈਂਬਰ ਨਾਲ ਉਹਨਾਂ ਨੇ ਕੰਸਲਟੇਸ਼ਨ ਕੀਤੀ ਕਿਆ ਸੁਖਬੀਰ ਬਾਦਲ ਸ਼੍ਰੋਮਣੀ ਕਮੇਟੀ ਦਾ ਮੈਂਬਰ ਹੈ ਉਹਦਾ ਕੀ ਮਤਲਬ ਹੈ ਲੋਕਾਂ ਨਾਲ ਕੰਸਲਟੇਸ਼ਨ ਕਰਨ ਦਾ ਹਾਊਸ ਬੁਲਾਓ ਹਾਊਸ ਦੇ ਵਿੱਚ ਬਹਿ ਕੇ ਆਪਸੇ 'ਚ ਉਹ ਡਿਸਕਸ ਕਰਨ ਭਾਵੇਂ 2 ਦਿਨ ਕਰਨ ਭਾਵੇਂ 3 ਦਿਨ ਕਰਨ ਭਾਵੇਂ 4 ਦਿਨ ਕਰਨ ਉਹਦੇ ਵਿੱਚ ਉਹ ਫਿਰ ਆਪਣੇ ਆਪ ਨੂੰ ਪ੍ਰਪੋਜ਼ ਕਰਨ ਅਤੇ ਲਿਫਾਫਾ ਦਾ ਕਲਚਰ ਸਿੱਧੀ ਆ ਗਈ ਕਿ ਸੁਖਬੀਰ ਬਾਦਲ ਨੇ 4 ਦਿਨ ਲਗਾਤਾਰ ਸਾਰਿਆਂ ਨੂੰ ਕਿਹਾ ਕਿ ਇਹਨੂੰ ਬਣਾਉਣਾ ਹੈ ਔਰ ਦੂਜੀ ਗੱਲ ਕਿ ਲੌਂਗੋਵਾਲ ਜਿਹੜਾ ਮੈਂ ਕਿਹਾ 2022 ਤੱਕ ਲੌਂਗੋਵਾਲ ਦੀ ਇਹਨਾਂ ਨੂੰ ਸਖ਼ਤ ਜ਼ਰੂਰਤ ਹੈ ਕਿ ਲੌਂਗੋਵਾਲ ਦੀਆਂ ਇਹਨਾਂ ਨੂੰ ਡੇਰੇ ਦੀਆਂ ਵੋਟਾਂ ਚਾਹੀਦੀਆਂ ਇਹ ਬਰਾੜ ਸਾਹਿਬ ਤਾਂ ਕਹਿੰਦੇ ਉਹ ਗਿਆ ਹੀ ਨਹੀਂ ਤੁਸੀਂ ਲੌਂਗੋਵਾਲ ਡੇਰੇ ਦਾ ਚਿਹਰਾ ਹੋਰ ਕਿਆ ਹੋਰ ਐਵੇਂ ਉਹਨੂੰ ਕੈਪਟਨ ਸਾਹਿਬ ਕੁਛ ਤੇ ਐਵੇਂ ਬਾਹਰ ਕਰ ਦਿੱਤਾ ਉਹਨੇ ਲੱਗਦੀ ਗੱਲ ਐਵੇਂ ਕਰ ਦਿੱਤੇ ਜਸਦਾਰ ਨੂੰ ਸਜ਼ਾ ਲਾ ਦਿੱਤੀ ਕੈਪਟਨ ਜਨਰਲ ਸਿੱਧੂ ਇੱਕ ਪਾਸੇ ਤੁਸੀਂ ਕਹਿੰਦੇ ਸੀ ਕਿ ਆਰਐਸਐਸ ਚਲਾ ਰਹੀ ਹੈ ਮਾਫ ਕਰਨਾ ਮੈਨੂੰ ਉਹ ਵਿੱਚ ਲੈ ਕੇ ਆਉਣਾ ਪੈ ਰਿਹਾ ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਡੇਰੇ ਦਾ ਚਿਹਰਾ ਹੁਣ ਆਰਐਸਐਸ ਤੇ ਡੇਰਾ ਇਕੱਠਾ ਕੀ ਕਹਿਣਾ ਕੀ ਚਾਹ ਰਹੇ ਹੋ ਤੁਸੀਂ ਮੈਂ ਕਹਿਣਾ ਇਹ ਚਾਹ ਰਿਹਾ ਕਿ ਆਰਐਸਐਸ ਦੇ ਪਿੱਛੇ ਤਾਂ ਅਕਾਲੀ ਦਲ ਦੇ ਨਾਲ ਤਾਂ ਆਰਐਸਐਸ ਹੀ ਹੈ ਨਾ ਆਰਐਸਐਸ ਇਲੈਕਸ਼ਨ ਕਿਉਂ ਨਹੀਂ ਹੋ ਰਹੀਆਂ 5 ਸਾਲ ਹੋ ਗਏ 4-3 ਸਾਲ ਹੋ ਗਏ ਕਿਉਂ ਨਹੀਂ ਇਲੈਕਸ਼ਨ ਹੋ ਰਹੀਆਂ ਸ਼੍ਰੋਮਣੀ ਕਮੇਟੀ ਨਾਲ ਇਲੈਕਸ਼ਨਾਂ ਇਸ ਕਰਕੇ ਨਹੀਂ ਹੋ ਰਹੀਆਂ ਉਹਨਾਂ ਨੂੰ ਪਤਾ ਕਿ ਇਹਨਾਂ ਦੇ ਹੱਥੋਂ ਪਾਵਰ ਜਾਂਦੀ ਰਹਿਣੀ ਹੈ ਜੇ ਅੱਜ ਕਰਾਤੀਆਂ ਤਾਂ ਕਾਂਗਰਸ ਵੇਲੇ ਹੋ ਜਾਂਦੀਆਂ ਸੀ ਕਾਂਗਰਸ ਵੇਲੇ ਟਾਈਮ ਤੇ ਹੋ ਜਾਂਦੀ ਕਾਂਗਰਸ ਜਿਹੜੀ ਬਹੁਤ ਇੰਪੋਰਟੈਂਟ ਤੇ ਸਿਗਨੀਫੀਕੈਂਟ ਔਰ ਹਿਸਟੋਰਿਕ ਆ ਸਭ ਤੋਂ ਵੱਡੀ ਬਿਟਰੇਲ ਜਿਹੜੀ ਇਸ ਸਦੀ ਦੇ ਵਿੱਚ ਔਰ ਪਿਛਲੀਆਂ 2 ਸਦੀਆਂ ਮਿਲਾ ਕੇ ਹੋਈ ਆ ਉਹ ਰਾਜੀਵ ਲੌਂਗੋਵਾਲ ਅਕਾਰਡ ਆ ਜਿਸਨੇ ਪੰਜਾਬ ਨੂੰ ਤਬਾਹ ਕਰਕੇ ਰੱਖ ਦਿੱਤਾ ਖਾਸ ਤੌਰ 'ਤੇ ਪਾਣੀਆਂ ਦੇ ਇਸ਼ੂ ਦੇ ਉੱਤੇ ਜਿਹੜਾ ਪਾਣੀਆਂ ਦੇ ਇਸ਼ੂ ਨੂੰ ਅੰਡਰਸਟੈਂਡ ਕਰਦਾ ਉਹ ਇਸ ਗੱਲ ਨੂੰ ਇਸ ਦੀ ਗਹਿਰਾਈ ਨੂੰ ਸਮਝਦਾ ਔਰ ਇਸ ਦੀ ਤਬਾਹੀ ਨੂੰ ਸਮਝਦਾ ਉਸ ਬੰਦੇ ਦਾ ਇਹ ਪ੍ਰੋਟੀਜੀ ਆ ਕਿਉਂਕਿ ਸੈਂਟਰ ਦੀ ਇੱਕ ਪਾਲਿਸੀ ਆ ਇਸ ਕਿਸਮ ਦੇ ਬੰਦਿਆਂ ਨੂੰ ਅੱਗੇ ਲੈ ਕੇ ਆਓ ਜਿਹੜੇ ਬਹੁਤ ਸਸਤੇ ਮੁੱਲ ਦੇ ਵਿੱਚ ਵਿਕ ਜਾਣ ਕੋਈ ਬੰਦਾ ਦੁਨੀਆ ਦਾ ਰਾਜੀਵ ਲੌਂਗੋਵਾਲ ਅਕਾਰਡ ਪੜ੍ਹ ਕੇ ਕਹਿ ਦੇਵੇ ਜਿਸ ਗੱਲ 'ਤੇ ਮੋਰਚਾ ਲੱਗਿਆ ਸੀ ਮਾਫ ਕਰਨਾ ਬਰਾੜ ਸਾਹਿਬ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਤੁਹਾਨੂੰ ਸਬਮਿਸ਼ਨ ਕਰਨਾ ਚਾਹੁੰਦਾ ਤੁਹਾਡੇ ਅੱਗੇ ਜਿਸ ਗੱਲ 'ਤੇ ਮੋਰਚਾ ਲੱਗਿਆ ਸੀ ਕਾਪੂਰੀ ਮੋਰਚਾ ਸੀਗਾ ਫਿਰ ਉਹ ਧਰਮ ਯੁੱਧ ਮੋਰਚੇ 'ਚ ਫਿਰ ਦਰਬਾਰ ਸਾਹਿਬ 'ਤੇ ਅਟੈਕ ਹੋਇਆ ਕਿਤਨਾ ਖੂਨੋ ਮਤਲਬ ਲਹੂ ਲਹਾਨ ਹੋਇਆ ਪੰਜਾਬ ਦੇ ਵਿੱਚ ਰਾਜੀਵ ਲੌਂਗੋਵਾਲ ਅਕਾਰਡ ਦੀ 9ਵੀਂ ਮੱਤ ਦਾ ਜਿਸ ਦੇ ਵਿੱਚ ਉਸਨੇ ਲਿਖ ਕੇ ਦਿੱਤਾ ਲੌਂਗੋਵਾਲ ਨੇ ਕਿ ਅਸੀਂ SYL ਪੱਟ ਕੇ ਆਪ ਦੇਵਾਂਗੇ ਐਸੀ ਮੇਰੇ ਕੋਲ ਹੱਦ ਕਰੀ ਜਾਂਦੇ ਮੇਰੇ ਕੋਲ ਮੇਰੀ ਕਿਤਾਬ ਲਿਖੀ ਵੀ ਇਸੇ ਇਸ਼ੂ ਦੇ ਉੱਤੇ
ਤੁਸੀਂ ਇਸ ਗੱਲ ਨੂੰ ਚੈਲੰਜ ਨਹੀਂ ਕਰ ਸਕਦੇ। ਜਿਹੜਾ ਸਵਾਲ ਇੱਕ ਮਿੰਟ ਡਾਕਟਰ ਢਿੱਲੋਂ, ਜਿਹੜਾ ਸਵਾਲ ਤੁਸੀਂ ਚੱਕ ਰਹੇ ਹੋ ਡਾਕਟਰ ਢਿੱਲੋਂ, ਮੈਂ ਨੌਵੀਂ ਮੰਗਦੀ ਲੋਂਗੋਵਾਲ ਦੇ, ਇੱਕ ਮਿੰਟ ਡਾਕਟਰ ਢਿੱਲੋਂ, ਲੋਂਗੋਵਾਲ ਦੇ ਸ਼੍ਰੋਮਣੀ ਕਮੇਟੀ ਪ੍ਰਧਾਨ ਬਣਨ ਤੋਂ ਬਾਅਦ ਇਹ ਮੁੱਦਾ ਉੱਠਿਆ, ਉਦੋਂ ਪਹਿਲਾਂ ਇਹਨਾਂ ਵੱਲੋਂ ਐਮਐਲਏ ਜਿੱਤੇ ਆ ਉਹ ਮੈਂ ਕੌਣ ਆ, ਇਹਦੀ ਕੀ ਬੈਕਗ੍ਰਾਉਂਡ ਆ, ਇਸ ਦੇ ਪਿੱਛੇ ਕੌਣ ਆ? ਇਹ ਹਰਚੰਦ ਸਿੰਘ ਲੌਂਗੋਵਾਲ ਦਾ ਫਾਲੋਅਰ ਆ। ਹਰਚੰਦ ਸਿੰਘ ਲੌਂਗੋਵਾਲ ਨੇ ਸਿੱਖਾਂ ਦੀ ਤਬਾਹੀ ਕੀਤੀ ਆ ਰਾਜੀਵ ਲੌਂਗੋਵਾਲ ਕੌਰ ਦੇ ਵਿੱਚ, ਔਰ ਉਸ ਨੂੰ ਜੇ ਪ੍ਰੋਜੈਕਟ ਕੀਤਾ, ਸੈਂਟਰਲ ਗਵਰਨਮੈਂਟ ਨੇ ਪ੍ਰੋਜੈਕਟ ਕੀਤਾ ਲੌਂਗੋਵਾਲ ਐਸ ਮਾਰਟਰ ਬਣਾ ਦੋ, ਇਹ ਕਰ ਦੋ, ਉਹ ਕਰ ਦੋ। ਤੁਹਾਡੇ ਤੇ ਸਵਾਲ ਬਹੁਤ ਵੱਡਾ ਉੱਠਿਆ। ਮੈਂ ਢਿੱਲੋਂ ਸਾਹਿਬ ਮੇਰੇ ਤੋਂ ਉਮਰ 'ਚ ਵੱਡੇ ਨੇ, ਮੈਂ ਇਹਨਾਂ ਦੀਆਂ ਕਈ ਗੱਲਾਂ ਦਾ ਜਿਹੜਾ ਸੀਗਾ ਇਹ ਵੀ ਪਤਾ ਨਹੀਂ ਕਿਉਂ ਢਿੱਡ 'ਚ ਇੱਕ ਵਿਰੋਧਤਾ ਹੀ ਪਾਲੀ ਬੈਠੇ ਆ, ਮੈਨੂੰ ਨਹੀਂ ਸਮਝ ਲੱਗੀ ਜੀ। ਮੈਂ ਦੋਵੇਂ ਤਿੰਨ ਗੱਲਾਂ ਸਾਰਿਆਂ ਦੀ, ਮੈਂ ਸਾਰੀ ਗੱਲ 'ਚ ਕਰਦਾ। ਮੈਂ ਜਿਹੜੀ ਮਦ ਦੀ ਤੁਸੀਂ ਗੱਲ ਕੀਤੀ ਹੈ ਸ਼ਾਇਦ ਨੌਵੀਂ ਨਹੀਂ, ਉਹ ਪੰਜਵੀਂ ਹੈ। ਨੌਵੀਂ, ਚਲੋ ਖੈਰ ਮੈਂ ਗਲਤ ਹੋ ਸਕਦਾ ਜਾਂ ਤੁਸੀਂ ਇੱਕ ਤਾਂ ਹੈਗਾ ਹੀ ਹੈ, ਨਹੀਂ ਕੋਈ ਨਹੀਂ, ਮੈਂ ਤੁਹਾਨੂੰ ਕਦੇ ਮੇਰੀ ਬੇਨਤੀ ਸੁਣ, ਚਲੋ ਨੌਵੀਂ ਮੈਂ ਤੁਹਾਡੀ ਮੰਨ ਲੈਣਾ, ਪਰ ਸੱਤਵੀਂ ਤੇ ਅੱਠਵੀਂ ਇਹ ਸੀ ਕਿ ਕਮਿਸ਼ਨ ਬਣੂਗਾ ਜੇ ਵਾਧੂ ਪਾਣੀ ਹੋਊਗਾ ਤਾਂ ਨਹਿਰ ਬਣੂਗੀ, ਤੇ ਉਹ ਤਾਂ ਪਹਿਲੀ ਜੇ ਸੱਤਵੀਂ ਪੂਰੀ ਹੋਊਗੀ ਤੇ ਤਾਂ ਹੀ ਹੋਊਗਾ। ਇਸ ਕਰਕੇ ਢਿੱਲੋਂ ਸਾਹਿਬ ਕੱਲੀਆਂ ਅਕਾਲੀ ਦਲ ਦੇ ਨੈਗੇਟਿਵ ਗੱਲਾਂ ਨਾ ਪ੍ਰਧਾਨ ਬਣਾ ਰਹੇ ਹੋ, ਸੈਂਟਰ ਤੋਂ ਭੇਜਿਆ ਹੋਇਆ ਚਿਹਰਾ, ਤੁਹਾਡੇ ਸਵਾਲ ਉੱਠਿਆ, ਇਸ ਸਵਾਲ ਦਾ ਜਵਾਬ ਦੇ ਦਿਓ। ਮੈਨੂੰ ਤਾਂ ਕਈ ਵਾਰੀ ਸ਼ੱਕ ਪੈਣ ਲੱਗ ਜਾਂਦਾ ਵੀ ਇਹ ਜਿਹੜੇ ਵਿਦਵਾਨ ਹੈ ਇਹ ਕਿਹਦੇ ਨਾਲ ਲੱਗੇ ਹੋਏ ਨੇ, ਪਤਾ ਨਹੀਂ ਕਿਸ ਕਿਸਮ ਦੇ ਇਲਜ਼ਾਮ ਲਾਏ ਨੇ। ਇੱਕ ਮਿੰਟ ਹੁਣ ਢਿੱਲੋਂ ਸਾਹਿਬ, ਮੈਂ ਤੁਹਾਡੇ 'ਚ ਬੋਲਿਆ ਨਹੀਂ, ਪਤਾ ਨਹੀਂ ਕਿਹਦੀ ਉਂਗਲ 'ਤੇ ਤੁਸੀਂ ਇਹ ਗੱਲਾਂ ਕਰੀਆਂ ਨੇ। ਪਹਿਲੀ ਗੱਲ, ਲੌਂਗੋਵਾਲ ਸਾਹਿਬ ਦਾ ਸੈਂਟਰ 'ਚ ਕੀ ਹੋਇਆ ਅਤੇ ਕਿਵੇਂ ਹੋ ਗਿਆ, ਐਵੇਂ ਬੇਬੁਨਿਆਦ ਗੱਲਾਂ ਨੇ। ਇੱਕ ਮਿੰਟ, ਮੈਂ ਬੇਨਤੀ ਮੇਰੀ ਪੂਰੀ ਕਰ ਲੈਂਦਾ, ਤੁਸੀਂ ਇੰਨੇ ਸਵਾਲ ਉਠਾਏ, ਮੈਨੂੰ ਜਵਾਬ ਤਾਂ ਦੇ ਲੈਣ। ਦੂਜੀ ਗੱਲ, ਕੈਪਟਨ ਸਾਹਿਬ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਕੌਣ ਹੁੰਦਾ, ਉਸ ਪਾਰਟੀ ਦੇ ਸਾਰੇ ਮੈਂਬਰ ਨੇ। ਕੈਪਟਨ ਸਾਹਿਬ, ਤੁਹਾਨੂੰ ਕੋਈ ਨਹੀਂ ਪਾਉਂਦਾ ਤੇ ਇਹਦੇ 'ਚ ਸਾਡਾ ਕੀ ਕਸੂਰ ਹੈ? ਇਹ ਤਾਂ ਲੋਕਾਂ ਨੇ ਵੇਖਣਾ ਨਾ ਵੀ ਕਿਹਨੂੰ ਵੋਟਾਂ ਪਾਉਣੀਆਂ। ਦੂਜੀ ਮੈਂ ਬੇਨਤੀ ਕਰਦੇ ਹਾਂ ਕਿ ਜਿਹੜੀ ਕਹਿੰਦੇ ਆ ਕਿ ਇਹ ਤਾਂ ਹੁਣ ਇਹਨਾਂ ਦੀ ਵਕਤ ਹੀ ਪੂਰਾ ਹੋ ਗਿਆ ਸੀ, ਲੇਟ ਇਲੈਕਸ਼ਨ ਕਿਉਂ ਹੋਇਆ ਸੀ? ਇਹ ਨਹੀਂ ਕੋਈ ਸਾਡੀ ਸਹੂਲਤ ਵਾਸਤੇ ਹੋ ਰਿਹਾ, ਅੱਜ ਵੀ ਹੋ ਰਿਹਾ। ਲੇਟ ਇਲੈਕਸ਼ਨ ਹੋਇਆ ਸੀ ਕਿ ਸਹਿਜਧਾਰੀ ਸਿੱਖਾਂ ਦੀਆਂ ਵੋਟਾਂ ਵਾਲੇ ਮਸਲਾ ਮਾਨਯੋਗ ਸੁਪਰੀਮ ਕੋਰਟ ਲੈ ਗਏ ਤੇ ਪਹਿਲੀ ਮੀਟਿੰਗ ਹੋਣ ਤੋਂ ਪਹਿਲਾਂ ਸਟੇ ਹੋ ਗਿਆ, ਉਹੀ ਕਾਰਜਕਾਰਨੀ ਚੱਲਦੀ ਰਹੀ ਤੇ ਜਦੋਂ ਉਹ ਸਹਿਜਧਾਰੀ ਸਿੱਖਾਂ ਵਾਲਾ ਮਸਲਾ ਸੀ ਕੇਂਦਰ ਤੋਂ ਹੱਲ ਕਰਾਇਆ ਤੇ ਫਿਰ ਉਹ ਸੁਪਰੀਮ ਕੋਰਟ ਦੇ ਵਿੱਚ ਦਿੱਤਾ ਤੇ ਫਿਰ ਦੁਬਾਰੇ ਪਹਿਲੀ ਮੀਟਿੰਗ ਹੋਈ ਹੈ, ਤਾਂ ਕਰਕੇ ਉਹ 5 ਸਾਲ ਜਿਹੜੇ ਹੈਗੇ ਆ ਕਾਨੂੰਨੀ ਤੌਰ ਤੇ ਮੰਗੇ ਜਾ ਰਹੇ ਨੇ। ਇਸ ਕਰਕੇ ਮੇਰੀ ਬੇਨਤੀ ਹੈ ਬਰਾੜ ਸਾਹਿਬ, ਚਲੋ ਬਿਨਾਂ ਕਿਸੇ ਗੱਲ ਤੋਂ, ਤੁਸੀਂ ਇਸ ਸਵਾਲ ਦਾ ਜਵਾਬ ਦਿੱਤਾ, ਸਵਾਲ ਇਹ ਹੈ ਕਿਰਨਜੋਤ ਕੌਰ ਨੂੰ ਉੱਥੇ ਕਿਉਂ ਰੋਕਿਆ? ਦੇਖੋ, ਇਹ ਮੈਂ ਮੌਕੇ ਤੇ ਹਾਜ਼ਰ ਨਹੀਂ ਸੀਗਾ, ਕੀ ਉੱਥੇ ਬੋਲ ਰਹੇ ਸੀ ਜਾਂ ਕੀ ਕਹਿ ਰਹੇ ਸੀ? ਸਿੱਖ ਇਤਿਹਾਸਕਾਰ ਡਾਕਟਰ ਕਿਰਪਾਲ ਸਿੰਘ ਦਾ ਜ਼ਿਕਰ ਕਰਨ ਲੱਗੇ ਸੀਗੇ ਉੱਥੇ, ਪਸੰਦ ਨਹੀਂ? ਨਹੀਂ, ਮੇਰਾ ਖਿਆਲ ਹੈ ਕਿਉਂਕਿ ਆਇਆ ਨਾ ਜੀ, ਸਾਰੀਆਂ ਗੱਲਾਂ ਦਾ ਪਤਾ ਨਹੀਂ ਹੁੰਦਾ। ਜੇ ਉਹਨਾਂ ਨੂੰ, ਪਹਿਲੀ ਗੱਲ ਤਾਂ ਇਹ ਹੁੰਦਾ ਵੀ ਉੱਥੇ ਮਤੇ ਹੁੰਦੇ ਆ, ਜੇ ਕੋਈ ਲਿਆਉਣਾ ਤਾਂ ਮਤਾ ਲਿਖ ਕੇ ਦੇਣਾ ਪੈਂਦਾ, ਜੇ ਕੋਈ ਵੀ ਮੈਂਬਰ ਦੇਣਾ ਚਾਹੇ ਤਾਂ ਮਤਾ ਲਿਖ ਕੇ ਦੇਣਾ ਪੈਂਦਾ ਤੇ ਮਤੇ ਆਉਂਦੇ ਆ, ਇੰਡੀਵਿਜੁਅਲੀ ਉੱਥੇ ਬੁਲਾਵੀ ਨਹੀਂ ਹੁੰਦੀ। ਪਹਿਲੀ ਗੱਲ ਤਾਂ ਜਿੰਨੀ ਕੁ ਮੈਨੂੰ ਜਾਣਕਾਰੀ ਆ, ਹੋ ਸਕਦਾ ਮੈਂ ਗਲਤ ਵੀ ਹੋਵਾਂ, ਜੇ ਉਹ ਕੋਈ ਮਤਾ ਲਿਆਉਣਾ ਚਾਹੀਦਾ ਚਾਹੁੰਦੇ ਸੀ, ਜ਼ਰੂਰ ਉਹਨਾਂ ਨੂੰ ਸਟੇਟ ਸਕੱਤਰ ਨੂੰ ਮਤਾ ਲਿਖਤੀ ਰੂਪ ਦੇ ਵਿੱਚ ਇੱਕ ਲਾਈਨ 'ਚ ਲਿਖ ਕੇ ਭੇਜ ਦੇਣਾ ਚਾਹੀਦਾ ਸੀ। ਹੋ ਸਕਦਾ ਉਹ ਮਤੇ ਦੇ ਉੱਤੇ ਉਹਨਾਂ ਨੂੰ ਬੁਲਾ ਕੇ ਤੇ ਮੁੜ ਕੇ ਉਹਨੂੰ ਸਰਬਸੰਮਤੀ ਨਾਲ ਪਾਸ ਕਰਦੇ ਜਾਂ ਕੀ ਕਰਦੇ ਜਾਂ ਕੀ ਨਹੀਂ ਕਰਦੇ। ਕਿਰਨਜੋਤ ਕੌਰ ਨੇ ਜੋ ਹਾਊਸ ਦੀ ਮਰਿਆਦਾ, ਇਜਲਾਸ ਦੀ ਮਰਿਆਦਾ, ਉਸ ਨੂੰ ਭੰਗ ਕੀਤਾ ਤੇ ਹੁਣ ਅਕਾਲੀ ਦਲ ਜਾਂ ਸ਼੍ਰੋਮਣੀ ਕਮੇਟੀ ਉਸ ਤੇ ਕਾਰਵਾਈ ਕਰੇਗੀ? ਮੈਂ ਨਹੀਂ ਇਹ ਕਹਿੰਦਾ, ਮੈਂ ਤਾਂ ਇਹ ਵੀ ਸਪਸ਼ਟੀਕਰਨ ਦੋ ਨਾ, ਫਿਰ ਜੇ ਮਰਿਆਦਾ ਉਲੰਘਣਾ ਕੀਤੀ ਹੈ ਕਾਰਵਾਈ ਕਰਵਾਓ। ਮੈਨੂੰ ਇਸ ਗੱਲ ਦਾ ਪੂਰੀ ਗਿਆਨ ਨਹੀਂ ਹੈ ਕਿ ਅੰਦਰ ਕੀ ਹੋਇਆ ਤੇ ਬਾਹਰ ਆ ਕੇ ਉਹਨਾਂ ਨੇ ਕੀ ਬਿਆਨ ਦਿੱਤਾ। ਇਸ ਕਰਕੇ ਇਸ ਗੱਲ ਦਾ ਤਾਂ ਜਿਹੜੇ ਅੰਦਰ ਮੈਂਬਰ ਸਾਹਿਬਾਨ ਸੀ ਜਾਂ ਪ੍ਰਧਾਨ ਸਾਹਿਬਾਨ ਸੀ, ਉਹੀ ਸੀਗੇ ਜਿਹੜੇ ਉਹ ਕਰ ਸਕਦੇ ਆ, ਪਰ ਦੁਬਾਰਾ ਫਿਰ ਮੀਟਿੰਗਾਂ ਹੁੰਦੀਆਂ ਰਹਿੰਦੀਆਂ, ਜੇ ਕੋਈ ਐਸੀ ਗੱਲ ਹੋਈ ਉਹ ਮਤਾ ਦੁਬਾਰੇ ਲਿਆਂਦਾ ਜਾ ਸਕਦਾ, ਉਹਨੂੰ ਪਾਸ ਕੀਤਾ ਜਾ ਸਕਦਾ। ਡੈਮੋਕ੍ਰੈਟਿਕ ਇੰਸਟੀਟਿਊਸ਼ਨ ਦੇ ਨੋਰਮਸ ਆ ਜਿਹੜੇ ਵਰਲਡ ਓਵਰ ਓਬਜ਼ਰਵ ਕੀਤੇ ਜਾਂਦੇ ਆ, ਕਿਸੇ ਦੁਨੀਆ ਦੇ ਖਿੱਤੇ 'ਚ ਜਿਹੜਾ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਰੈਜ਼ੋਲੂਸ਼ਨ ਲਿਆਂਦਾ ਜਾਂਦਾ, ਉਹਦੇ 'ਤੇ ਬਹਿਸ ਹੁੰਦੀ ਹੈ, ਬਹਿਸ ਤੋਂ ਬਾਅਦ ਐਕਸੈਪਟ ਕੀਤਾ ਜਾਂਦਾ, ਰਿਜੈਕਟ ਕੀਤਾ ਜਾਂਦਾ ਜਾਂ ਅਮੈਂਡ ਕੀਤਾ ਜਾਂਦਾ। ਇਸ ਤਰੀਕੇ ਨਾਲ ਨਹੀਂ, ਮੌਕ ਫੇਸਬੁੱਕ ਤੇ ਪਾਇਆ, ਸਟੇਟਸ ਪਾਇਆ ਕਿਰਨਜੋਤ ਕੌਰ ਨੇ, ਉਹਨਾਂ ਨੇ ਕਿਹਾ 20 ਮੈਂਬਰ ਉੱਥੇ ਆ ਗਏ, ਇਹਦਾ ਕੀ ਜਵਾਬ ਦੋਗੇ? ਕਿਰਨਜੋਤ ਕੌਰ ਕੱਲੀ ਸਾਰਾ ਕੁਝ ਬਿਆਨ ਨਹੀਂ ਨਾ ਹੋ ਸਕਦਾ, ਬਾਕੀ ਮੈਂਬਰਾਂ ਦੇ ਵੀ ਹੋ ਸਕਦੇ ਆ।
ਉਥੋਂ ਦੇ ਕੀ ਹਾਲਾਤ ਹੈ ਲੋਕਲ ਪ੍ਰਧਾਨ ਸਾਹਿਬ ਤੇ ਬਾਕੀ ਮੈਂਬਰਾਂ ਸਹਿਮਣ ਚ ਬਸ ਤੁਹਾਨੂੰ ਬੋਲਣਾ ਪਊਗਾ ਨਾ ਤੁਹਾਨੂੰ ਦੱਸਣਾ ਪਊਗਾ ਮੈਂ ਨਹੀਂ ਮੈਨੂੰ ਮੈਂ ਵਿੱਚ ਨਹੀਂ ਸੀਗਾ ਮੈਨੂੰ ਪਤਾ ਨਹੀਂ ਇਹਦੇ ਬਾਰੇ ਬਹੁਤ ਔਖਾ ਹੈ ਸਵਾਲ ਦਾ ਜਵਾਬ ਦੇਣਾ ਨਹੀਂ ਹੈ ਹੀ ਨਹੀਂ ਕੋਈ ਸਵਾਲ ਹੀ ਹੈ ਨਹੀਂ ਕਿਉਂਕਿ ਅੰਦਰ ਕੁਝ ਹੋਰ ਕਿਹਾ ਹੋ ਸਕਦਾ ਬਾਹਰ ਆ ਕੇ ਕੁਝ ਹੋਰ ਕਿਹਾ ਜੀ ਬੇੜਾ ਬਲਵਿੰਦਰ ਬੈਂਸ ਨੇ ਉੱਥੇ ਮੁੱਦਾ ਚੁੱਕਿਆ ਸੀਗਾ ਦੇਖੋ ਇਹ ਹੁਣ ਤਾਂ ਨਹੀਂ ਸਪੋਰਟ ਕਰਦੇ ਬਲਵਿੰਦਰ ਬੈਂਸ ਕਰਦੇ ਇਸ ਗੱਲ ਦੀ ਸਾਡੀ ਤਾਂ ਮੁੱਦਿਆਂ ਦੀ ਗੱਲ ਹੁੰਦੀ ਹੈ ਮੈਂ ਇੱਥੇ ਇਸ ਗੱਲ ਬਾਰੇ ਨਹੀਂ ਬਹੁਤਾ ਕੁਝ ਕਹਿਣਾ ਚਾਹੁੰਦਾ ਕਿਉਂਕਿ ਸਾਰਾ ਕੁਝ ਹੀ ਜਦੋਂ ਇੱਕ ਪਰਿਵਾਰ ਦੇ ਹੱਥ 'ਚ ਹੈ ਸ਼੍ਰੋਮਣੀ ਅਕਾਲੀ ਦਲ ਇੱਕ ਪਰਿਵਾਰ ਦੇ ਹੱਥ 'ਚ ਹੈ ਹਾਂਜੀ ਅਤੇ ਉਸ ਤੋਂ ਬਾਅਦ ਐਸ ਜੀ ਪੀ ਸੀ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਅੰਡਰ ਕਰ ਲਈ ਆ ਵਿਚ ਇਜ਼ ਅਨਫਾਰਚੂਨੇਟ ਉਹਦੀ ਇੰਡੀਪੈਂਡੈਂਸ ਖਤਮ ਹੋ ਗਈ ਆ ਮੈਂ ਗੱਲ ਇੱਕ ਹੋਰ ਕਰਨੀ ਚਾਹੁੰਦਾ ਜਿਹੜੀ ਇੱਥੇ ਰਾਜੀਵ ਲੌਂਗੋਵਾਲ ਸਮਝੌਤੇ ਦੀ ਗੱਲ ਹੋਈ ਆ ਵੀ ਬਾਦਲ ਟੌੜਾ ਉਹਨਾਂ ਨੇ ਬਾਅਦ ਵਿੱਚ ਐਕਸੈਪਟ ਕੀਤਾ ਰਾਜੀਵ ਲੌਂਗੋਵਾਲ ਸਮਝੌਤਾ ਪਹਿਲੀ ਗੱਲ ਤਾਂ ਇਹ ਜੇ ਤੋਂ ਇਹ ਜਾਂਦਾ ਹੈ ਵੀ ਸ਼ਾਇਦ ਉਦੋਂ ਸਮਝੌਤਾ ਹੋ ਗਿਆ ਸੀ ਪਹਿਲੀ ਗੱਲ ਤਾਂ ਜਿਹੜੀ ਵੀ ਸਿੱਖ ਸਟਰਗਲ ਚੱਲਦੀ ਸੀ ਸ਼੍ਰੋਮਣੀ ਅਕਾਲੀ ਦਲ ਨੇ ਮੋਰਚਾ ਲਾਇਆ ਪੰਜਾਬ ਦੀਆਂ ਇਕਨੋਮਿਕ ਮੰਗਾਂ ਲਈ ਅਤੇ ਹੋਰ ਜੋ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਨੇ ਧਾਰਮਿਕ ਮੰਗਾਂ ਲਈ ਮੋਰਚਾ ਲਾਇਆ ਸੀਗਾ ਇਹਨੂੰ ਇਕੱਠੇ ਕਰਕੇ ਧਰਮ ਯੁੱਧ ਮੋਰਚਾ ਸਾਰਾ ਅਡੋਪਟ ਕਰ ਲਿਆ ਸੀਗਾ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਦੀਆਂ ਜਿਹੜੀਆਂ ਸਾਰੀਆਂ ਮੰਗਾਂ ਬਹੁਤ ਜਾਇਜ਼ ਸੀਗੀਆਂ ਪੰਜਾਬ ਦੇ ਵਾਧ ਅਧਿਕਾਰਾਂ ਦੀ ਗੱਲ ਸੀ ਹੋਰ ਸੀਗੀਆਂ ਇੰਨਾ ਕਤਲੇਆਮ ਹੋਇਆ ਸਿੱਖਾਂ ਦਾ ਹੋਰ ਲੋਕਾਂ ਦੇ ਵੀ ਘੱਟ ਗਿਣਤੀਆਂ ਦਾ ਵੀ ਕਤਲੇਆਮ ਹੋਇਆ ਔਰ ਉਸ ਤੋਂ ਬਾਅਦ ਜਿਹੜਾ ਸਮਝੌਤਾ ਕੀਤਾ ਗਿਆ ਉਹਦੇ 'ਚ ਪ੍ਰਾਪਤੀ ਇੱਕ ਤਾਂ ਕੋਈ ਹੈ ਨਹੀਂ ਸੀ ਸਾਰੀਆਂ ਗੱਲਾਂ ਗੋਲਮੋਲ ਸੀ ਸਵਾਏ ਚੰਡੀਗੜ੍ਹ ਪੰਜਾਬ ਨੂੰ ਦੇਣ ਦਾ ਸੋ ਇਕੱਲਾ ਇਹ ਨਹੀਂ ਵੀ ਬਾਦਲ ਚੌੜਾ ਨੇ ਸਮਝੌਤਾ ਰੱਦ ਕਰਤਾ ਸੀਗਾ ਕਾਂਗਰਸ ਪਾਰਟੀ ਨੇ ਖੁਦ ਨਹੀਂ ਉਸ ਸਮਝੌਤੇ ਨੂੰ ਮੰਨਿਆ ਸੋ ਸਿੱਖ ਸਟਰਗਲ ਜਿਹੜੀ ਸੀ ਉਹਦਾ ਉਹ ਜਿਹੜਾ ਪੰਜਾਬ ਦੀ ਸਟਰਗਲ ਸੀਗੀ ਉਹਦਾ ਸਮਝੌਤਾ ਨਹੀਂ ਹੋਇਆ ਕੋਈ ਉਹਨੂੰ ਪੁਲਿਸ ਤਸ਼ੱਦਦ ਦੇ ਨਾਲ ਦਬਾਇਆ ਗਿਆ ਆ ਮੂਵਮੈਂਟ ਨੂੰ ਉਹ ਮੂਵਮੈਂਟ ਅੱਜ ਵੀ ਚੱਲ ਰਹੀ ਹੈ ਇਸ ਕਰਕੇ ਇੱਥੋਂ ਇਹ ਇੰਪਰੈਸ਼ਨ ਜਾਂਦਾ ਜਿੱਦਾਂ ਸ਼ਾਇਦ ਉਹ ਕੰਕਲੂਡ ਹੋ ਗਈ ਸੀਗੀ ਮੂਵਮੈਂਟ ਹੁਣ ਕੋਈ ਸ਼ਾਇਦ ਜਿਹੜੀ ਮੂਵਮੈਂਟਾਂ ਨਵੀਆਂ ਚੱਲ ਰਹੀਆਂ ਸੋ ਪੰਜਾਬ ਸਟਰਗਲ ਦੀ ਮੂਵਮੈਂਟ ਜਿਹੜੀ ਆ ਉਹ ਦੱਬੀ ਹੋਈ ਆ ਪੁਲਿਸ ਦੇ ਜ਼ੋਰ ਨਾਲ ਹੋਰ ਬਾਕੀ ਉਹ ਸਾਰੀਆਂ ਹੀ ਮੰਗਾਂ ਉੱਦਾਂ ਹੀ ਪਈਆਂ ਵੱਧ ਅਧਿਕਾਰਾਂ ਦੀਆਂ ਮੰਗਾਂ ਵੀ ਉੱਦਾਂ ਹੀ ਪਈਆਂ ਚੰਡੀਗੜ੍ਹ ਪੰਜਾਬ ਨੂੰ ਦੇਣ ਦੀਆਂ ਮੰਗਾਂ ਵੀ ਉੱਦਾਂ ਹੀ ਪਈਆਂ ਹੋਰ ਵੀ ਸਾਰੀਆਂ ਕੁਛ ਟੈਕਨੋਲੋਜੀ ਚੇਂਜ ਹੋਣ ਨਾਲ ਮੰਗਾਂ ਖਤਮ ਹੋ ਗਈਆਂ ਜਿੱਦਾਂ ਗੁਰਬਾਣੀ ਦਾ ਰਿਲੇਅ ਸੀਗਾ ਜਾਂ ਦਰਬਾਰ ਸਾਹਿਬ ਤੋਂ ਜਾਂ ਹੋਰ ਸੀਗਾ ਜਾਂ ਕਿਸ ਤਰ੍ਹਾਂ ਇਹ ਗੱਲ ਜਿਹੜੀ ਆ ਨਵੀਂ ਪੀੜ੍ਹੀ ਨੂੰ ਜ਼ਰੂਰ ਪਤਾ ਹੋਣੀ ਚਾਹੀਦੀ ਆ ਕਿ ਉਸ ਮੋਰਚੇ ਤੋਂ ਬਾਅਦ ਕੋਈ ਸਮਝੌਤਾ ਨਹੀਂ ਲਾਗੂ ਹੋਇਆ ਜਿਹੜਾ ਸਮਝੌਤਾ ਕੀਤਾ ਸੀਗਾ ਉਹ ਰਿਡੰਡੈਂਟ ਹੋ ਗਿਆ ਬਾਅਦ 'ਚ ਠੀਕ ਹੈ ਗੁਰਿੰਦਰਵਾਲ ਜੀ ਕਾਂਗਰਸ ਨੂੰ ਇਉਂ ਲੱਗਦਾ ਕਿ ਅਕਾਲੀ ਦਲ ਲੌਂਗੋਵਾਲ ਦੀ ਵਿਰਾਸਤ ਨੂੰ ਸਾਂਭਣਾ ਚਾਹੁੰਦਾ ਅੱਗੇ ਤੋਰਨਾ ਚਾਹ ਰਿਹਾ ਅਕਾਲੀ ਦਲ ਅੱਗੇ ਕਰਨਾ ਚਾਹ ਰਿਹਾ ਹਾਂ ਅਕਾਲੀ ਦਲ ਲੌਂਗੋਵਾਲ ਦੀ ਵਿਰਾਸਤ ਨੂੰ ਅੱਗੇ ਤੋਰ ਰਿਹਾ ਇਹ ਅਕਾਲੀ ਦਲ ਦਾ ਤਾਂ ਜੋ ਅਸਰ ਹੋ ਰਿਹਾ ਆਪਾਂ ਨੂੰ ਸਾਰਿਆਂ ਨੂੰ ਪੰਜਾਬ 'ਚ ਪਤਾ ਹੀ ਹੈ ਜੋ ਵੀ ਗੱਲਬਾਤ ਹੋ ਰਹੀ ਹੈ ਜਾਂ ਇੰਟਰਨੈਸ਼ਨਲ ਲੈਵਲ 'ਤੇ ਵੀ ਜੋ ਹੋ ਰਿਹਾ ਸਾਰੀ ਗੱਲ ਦਾ ਪਤਾ ਹੀ ਹੈ ਅਗਰ ਲੋਕਾਂ ਦੇ ਅੰਦਰ ਰੋਸ਼ ਹੈਗਾ ਤਾਂ ਲੋਕ ਆਪਣੀ ਗੱਲ ਕਰ ਰਹੇ ਨੇ ਜਿਹੜੀ ਇੱਕ ਸੈਕਿੰਡ ਸਰ ਨਹੀਂ ਮੈਨੂੰ ਕਹਦਾ ਇਤਰਾਜ਼ ਹੈਗਾ ਉਹ ਤਾਂ ਬਣ ਗਏ ਹੁਣ ਜਿਹੜੀ ਗੱਲ ਹੋ ਗਈ ਖਤਮ ਹੋ ਗਈ ਜੀ ਹੁਣ ਅਸੀਂ ਇਤਰਾਜ਼ ਕਰੀਏ ਨਾ ਕਰੀਏ ਉਹਦਾ ਕੀ ਹੋਏਗਾ ਹੁਣ ਤਾਂ ਸਾਨੂੰ ਇਹ ਵੀ ਠੀਕ ਹੈ ਮਾਨ ਸਨਮਾਨ ਦਿਓ ਜਿਹਨਾਂ ਨੂੰ ਬਣਾ ਦਿੱਤਾ ਗਿਆ ਆਪਾਂ ਨੂੰ ਉਹਨਾਂ ਨੂੰ ਕ੍ਰਿਟੀਸਾਈਜ਼ ਕਰਨਾ ਉਹਨਾਂ ਨੂੰ ਗੱਲ ਕਰਨੀ ਉਹਦਾ ਕੋਈ ਉਚਿਤ ਨਹੀਂ ਬਣ ਜਾਂਦਾ ਹੁਣ ਜਿਹੜੀ ਅਸੀਂ ਗੱਲ ਕਰਤੀ ਜੋ ਇਹਨਾਂ ਨੇ ਬਣਾਤਾ ਉਹ ਖਤਮ ਕਰਤੀ ਗੱਲ ਮਤਲਬ ਜਿਹੜੀ ਹੁਣ ਕਹਾ ਸਾਡੀ ਕ੍ਰਿਟੀਸਾਈਜ਼ ਕਰਨ ਨਾਲ ਕੀ ਹੋਏਗਾ ਤੇ ਜਿਹੜੀ ਇਹਨਾਂ ਨੇ ਗੱਲ ਕੀ ਅਸੀਂ ਵੀ ਬੁਰਾਈ ਕਰੀ ਜਾਵਾਂਗੇ ਸਾਰੀ ਕਾਂਗਰਸ ਇੱਦਾਂ ਹੀ ਸੋਚਦੀ ਨਹੀਂ ਸਾਰੀ ਕਾਂਗਰਸ ਦਾ ਮਤਲਬ ਨਹੀਂ ਹੈਗਾ ਮੈਂ ਅਜੇ ਕਾਂਗਰਸ ਨੁਮਾਇੰਦਾ ਇਹ ਗੱਲ ਕਰ ਰਿਹਾ ਜੀ ਹੁਣ ਬਣਾ ਹੀ ਦਿੱਤਾ ਗਿਆ ਜੇ ਮੈਂ ਹੁਣ ਉਹਨਾਂ ਦੀ ਬੁਰਾਈ ਕਰ ਤੁਹਾਨੂੰ ਜਿਹੜੀ ਗੱਲ ਹੈਗੀ ਸਿਲੈਕਸ਼ਨ ਜਿਹੜੀ ਉਹਨਾਂ ਨੇ ਕੀਤੀ ਸੁਖਬੀਰ ਸਿੰਘ ਬਾਦਲ ਜੀ ਕੀਤਾ ਸੈਂਕਸ਼ਨ ਜਿਹੜੀ ਉਹ ਸੁਖਬੀਰ ਸਿੰਘ ਬਾਦਲ ਜੀ ਨੇ ਕੀਤੀ ਉਹ ਕੈਪਟਨ ਸਾਹਿਬ ਨੇ ਵੀ ਦੱਸਤੀ ਮੈਂ ਵੀ ਦੱਸਤੀ ਸੰਘੇੜਾ ਜੀ ਨੇ ਦੱਸਤੀ ਤੇ ਢਿੱਲੋਂ ਸਾਹਿਬ ਨੇ ਦੱਸਦੇ ਤੁਸੀਂ ਆਪ ਵੀ ਇੰਨੀ ਗੱਲ ਕਹਿ ਰਹੇ ਸੈਂਕਸ਼ਨ ਔਰ ਸਿਲੈਕਸ਼ਨ ਸੁਖਬੀਰ ਜੀ ਨੇ ਕੀਤੀ ਬਸ ਗੱਲ ਖਤਮ ਹੋ ਗਈ ਬਾਕੀ ਗੱਲਾਂ ਸਾਰੀਆਂ ਛੱਡ ਦਿਓ ਜਿਹੜੀਆਂ ਗੱਲਾਂ ਹੋ ਗਈਆਂ ਉਹ ਸਾਰੀਆਂ ਗੱਲਾਂ ਦੇ ਵਿੱਚ ਇੱਕੋ ਹੀ ਗੱਲ ਹੋ ਗਈ ਇੱਕੋ ਹੀ ਗੱਲ ਦੂਸਰੀ ਗੱਲ ਇਹਨਾਂ ਨੇ ਗੱਲ ਕੀਤੀ ਕਿ ਜਿਹੜਾ ਸਰਬੱਤ ਖਾਲਸਾ ਹੋਇਆ ਜਾਂ ਅੱਜ ਬਰਗਾੜੀ ਵਾਲੇ ਬੈਠੇ ਉਹ ਕਾਂਗਰਸ ਦਾ ਪ੍ਰੀ ਪਲਾਨ ਸੀ ਉੱਥੇ ਇਹਨਾਂ ਦੇ ਤਿੰਨ ਬੰਦੇ ਗਏ ਸੀ ਮੈਂ ਬੜੇ ਟੀਵੀਆਂ 'ਚ ਇਹ ਗੱਲ ਕਹੀਏ ਕਿ ਕਿਆ ਸਿੱਖ ਸਿਰਫ ਅਕਾਲੀ ਦਲ 'ਚ ਹੀ ਨਹੀਂ ਕਿਹਾ ਉਹ ਕਾਂਗਰਸ 'ਚ ਨਹੀਂ ਹੋ ਸਕਦੇ ਕਿਆ ਅਗਰ ਸਰਬੱਤ ਖਾਲਸਾ ਅਗਰ ਖਾਲਸਾ ਉੱਥੇ ਆ ਕੇ 1,00,000 ਇਕੱਠਾ ਹੋਇਆ ਸੀ ਕਿਆ ਤੁਸੀਂ ਉਹਨਾਂ ਦੀ ਗੱਲ ਨੂੰ ਮੰਨਣਾ ਨਹੀਂ ਸੀ ਤੁਹਾਡੇ ਬਹੁਤ ਵੱਡੇ ਅਧਿਕਾਰੀ ਨੇ ਇੱਕ ਸੈਕਿੰਡ ਸਰ ਬਹੁਤ ਵੱਡੇ ਅਧਿਕਾਰੀ ਨੇ ਤੁਹਾਡੇ ਬਾਦਲ ਸਾਹਿਬ ਨੂੰ ਇਹ ਗੱਲ ਰਿਕੁਐਸਟ ਕੀਤੀ ਸੀ ਕਿ ਨਹੀਂ ਸਰ ਆਪਾਂ ਨੂੰ ਉਹਨਾਂ ਨੂੰ ਗੱਲ ਉਹਨਾਂ ਦੀ ਸੁਣਨੀ ਚਾਹੀਦੀ ਆਪਾਂ ਨੂੰ ਗੱਲ ਉਹਨਾਂ ਦੀ ਮੰਨਣੀ ਚਾਹੀਦੀ ਹੈ ਇਹ ਕੋਈ ਜ਼ਰੂਰੀ ਨਹੀਂ ਵੀ ਆਪਾਂ ਸਾਰੇ ਸਿੱਖ ਜਣੇ ਹਾਂ ਅਕਾਲੀ ਦਲ ਦੇ ਨਾਲ ਜਣੇ ਜੇ ਅਸੀਂ ਬਾਹਰ ਆਉਣੇ ਤੋਂ ਅਸੀਂ ਤੁਹਾਡੀ ਪਾਲਿਸੀ ਨੂੰ ਨਹੀਂ ਮੰਨਦੇ ਅਸੀਂ ਤੁਹਾਡੀ ਗੱਲ ਨੂੰ ਨਹੀਂ ਮੰਨਦੇ ਅਸੀਂ ਸਿੱਖ ਹੀ ਨਹੀਂ ਹੈਗੇ ਪਰ ਹੁਣ ਅਕਾਲੀ ਦਲ ਕੋਲ ਹੋਰ ਕਿਹੜਾ ਚਿਹਰਾ ਸੀਗਾ ਜਿਹਨੂੰ ਉਹ ਅੱਗੇ ਲੈ ਕੇ ਆਉਂਦੇ ਕਿਉਂਕਿ ਅੱਗੇ ਸਵਾਲ ਹੈ ਬਹੁਤ ਮਹੱਤਵਪੂਰਨ ਹੈ ਕਿ ਹੈ ਕਿਉਂਕਿ ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ ਉਸ 'ਤੇ ਅਕਾਲੀ ਦਲ ਇਸ ਵਕਤ ਸੰਕਟ ਵਿੱਚ ਹੈ ਕਿਉਂਕਿ ਸਿਆਸੀ ਵਿਰੋਧੀ ਉਹਨਾਂ 'ਤੇ ਲਗਾਤਾਰ ਵਾਰ ਕਰ ਰਿਹਾ ਇਸ ਤੋਂ ਬਾਅਦ ਬਾਬੇ ਨਾਨਕ ਦਾ 550 ਪ੍ਰਕਾਸ਼ ਦਿਹਾੜਾ ਵੀ ਆ ਰਿਹਾ ਉਸ ਲਈ ਵੀ ਸਮਾਗਮ
ਬਾਲੀ ਸਾਹਿਬ ਤੁਸੀਂ ਆਪਣੀ ਗੱਲ ਪੂਰੀ ਕਰ ਲਓ। ਮੈਂ ਤਾਂ ਇੱਕੋ ਹੀ ਗੱਲ ਕੇ ਪੀ ਸਾਹਿਬ ਤੁਹਾਨੂੰ ਇੱਕ ਚੀਜ਼ ਦੱਸ ਰਿਹਾ ਸੀ ਵੀ ਇਸ ਜਿਹੜੀਆਂ ਦੋ ਗੱਲਾਂ ਅਸੀਂ ਕਹੀਆਂ ਕਿ ਸਿਲੈਕਸ਼ਨ ਵੀ ਉਹਨਾਂ ਦੀ ਹੈਗੀ ਹੈ, ਸੈਂਕਸ਼ਨ ਵੀ ਉਹਨਾਂ ਦੀ ਹੈਗੀ ਹੈ, ਸਿਰਫ ਦੋ ਹੀ ਗੱਲਾਂ ਨੇ। ਜਿਹੜੇ ਆਪਣਾ ਕੈਪਟਨ ਸਾਹਿਬ ਨੇ ਜਿਹੜੀ ਗੱਲ ਕਹੀ ਹੈ ਉਹਨਾਂ ਦੀ ਇਹ ਗੱਲ ਕਹਿਣਾ ਕਿ ਸੁਖਬੀਰ ਸਿੰਘ ਬਾਦਲ ਜੀ ਨੂੰ 20-20 ਮਿੰਟ ਲਾਉਣ ਦੀ ਲੋੜ ਕੀ ਸੀ? ਇੱਕ ਹਾਊਸ ਦੇ ਵਿੱਚ ਸਾਰਿਆਂ ਨੂੰ ਬੁਲਾਇਆ ਜਾਂਦਾ, ਕਿਹਾ ਜਾਂਦਾ ਕਿ ਅਸੀਂ ਇਹਨਾਂ ਨੂੰ ਬਣਾ ਰਹੇ ਹਾਂ ਕਿ ਅਸੀਂ ਇਹਨਾਂ ਨੂੰ ਬਣਾ ਰਹੇ। ਦੂਸਰੀ ਗੱਲ ਇਹ ਕਿ ਸਿੱਖ ਅਕਾਲੀ ਦਲ ਉਹ ਕਹਿੰਦਾ ਸਿੱਖਾਂ ਨੂੰ ਸਿਰਫ ਮਾਨਤਾ ਦਿੰਦਾ ਜਿਹੜੇ ਅਕਾਲੀ ਦਲ 'ਚ ਨੇ, ਜਿਹੜੇ ਅਕਾਲੀ ਦਲ ਤੋਂ ਬਾਹਰ ਨੇ, ਚਾਹੇ ਉਹ ਕਾਂਗਰਸ 'ਚ ਨੇ, ਚਾਹੇ ਆਮ ਆਦਮੀ ਪਾਰਟੀ 'ਚ ਨੇ ਜਾਂ ਕਿਸੇ ਹੋਰ ਪਾਰਟੀ 'ਚ ਨੇ, ਉਹ ਸਿੱਖ ਨਹੀਂ ਹੈਗੇ। ਇਹ ਜਿਹੜੀ ਇਹਨਾਂ ਦੀ ਸੋਚ ਹੈਗੀ ਹੈ ਇਹ ਬਹੁਤ ਮਾੜੀ ਹੈਗੀ, ਇਹ ਇਹਨਾਂ ਨੂੰ ਇਹੋ ਜਿਹੀ ਸੋਚ ਬਦਲਣੀ ਪਏਗੀ ਔਰ ਇਹੋ ਜਿਹੀ ਸੋਚ ਨੂੰ ਜਿਹੜਾ ਹੈਗਾ ਵੀ ਬਿਲਕੁਲ ਡਿਫਰੈਂਟ ਕਰਨਾ ਪਏਗਾ। ਸਾਰੇ ਸਿੱਖਾਂ ਨੂੰ ਜਿਹੜਾ ਜਿਹਨੇ ਪੱਗ ਬੰਨੀ ਹੈ, ਜਿਹਨੇ ਦਸਤਾਰ ਬੰਨੀ ਹੈ, ਜਿਹੜਾ ਮਹਾਰਾਜ ਨੂੰ ਮੰਨਣਾ ਹੈਗਾ, ਉਹਨਾਂ ਨੂੰ ਇਹਨਾਂ ਨੂੰ ਕਹਿਣਾ ਪਏਗਾ, ਅੱਜ ਨਹੀਂ ਕਹਿਣਾ ਪਏਗਾ, 10 ਸਾਲ ਬਾਅਦ ਕਹਿਣਾ ਪਏਗਾ। ਵੈਸੇ ਤਾਂ ਗੱਲ ਵੈਸੇ ਹੀ ਹਾਸੋਹੀਣੀ ਹੈ ਤੇ ਰਮਨਜੀਤ ਸਿੰਘ ਸਿੱਕੀ MLA ਖਡੂਰ ਸਾਹਿਬ ਉੱਥੇ ਚਲੇ ਗਏ ਕਿਉਂਕਿ ਉਹ ਕਾਂਗਰਸ ਪਾਰਟੀ ਦੇ ਐਮਐਲਏ ਸੀਗੇ, ਇਸ ਕਰਕੇ ਕਾਂਗਰਸ ਪਾਰਟੀ ਨੇ ਉਹ ਸਾਰੀ ਗੈਦਰਿੰਗ ਕੀਤੀ ਹੈ। ਜਿੰਦਰ ਜੀ ਜੀਰਾ ਚਲੇ ਗਏ, ਸਿੱਕੀ ਨੇ ਅਸਤੀਫਾ ਵੀ ਦਿੱਤਾ ਐਮਐਲਏਸ਼ਿਪ ਤੋਂ, ਉਹਦੀਆਂ ਆਪਣੀਆਂ ਭਾਵਨਾਵਾਂ ਆ, ਆਪਣੀ ਭਾਵਨਾ। ਕੋਈ ਬੰਦਾ ਕਿਸੇ ਪਾਰਟੀ ਗੈਦਰਿੰਗ ਕਿਹਨੇ ਕੀਤੀ ਸੀ? ਸਗੜਾ ਸਾਹਿਬ, ਸਗੜਾ ਸਾਹਿਬ ਗੈਦਰਿੰਗ ਕਿਹਨੇ ਕਰਵਾਈ ਸੀ? ਨਹੀਂ ਉਹਨਾਂ ਦਾ ਸੀ, ਇਹ ਸੀ ਗੱਲ ਕਿ ਗੈਦਰਿੰਗ ਜਿਹਦਾ ਬਰਗਾੜੀ ਚੋਣ ਹੋਈ ਆ, ਹੁਣ ਬਰਗਾੜੀ ਚੋਣ ਦੀ ਗੈਦਰਿੰਗ ਕੀਤੀ? ਚਲੋ ਮੈਂ ਵਾਪਸ ਆ, ਪੈਰਲਲ ਰੈਲੀਆਂ ਰੱਖ ਲਈਆਂ। ਠੀਕ ਹੈ ਦੋਵੇਂ ਪਾਰਟੀਆਂ ਨੇ ਪੈਰਲਲ ਰੈਲੀਆਂ ਰੱਖ ਲਈਆਂ, ਸਾਮੀ ਬਰਗਾੜੀ। ਕੈਪਟਨ ਜਨਰਲ ਸਿੱਧੂ ਲੋਕਾਂ ਦੀ ਆਸ ਚੁਣੀ, ਅਕਾਲੀ ਦਲ ਲੌਂਗੋਵਾਲ ਦੀ ਵਿਰਾਸਤ ਨੂੰ ਅੱਗੇ ਤੋਰ ਰਿਹਾ, ਇਸ ਸਵਾਲ ਦਾ ਜਵਾਬ ਮੈਨੂੰ ਹਜੇ ਮਿਲਿਆ ਨਹੀਂ। ਲੌਂਗੋਵਾਲ ਦੀ ਵਿਰਾਸਤ ਨੂੰ ਹੀ ਤਾਂ ਤੋਰ ਰਿਹਾ, ਉਸ ਤੋਂ ਬਾਅਦ ਮੈਂ ਬਰਾੜ ਸਾਹਿਬ ਦਾ ਜਵਾਬ ਦੇਣਾ ਚਾਹੁੰਦਾ। ਬਰਾੜ ਸਾਹਿਬ ਕਹਿੰਦੇ ਸਾਰਾ ਕਾਂਗਰਸ ਦਾ ਸਪੌਂਸਰਡ ਹੈ, ਬਰਗਾੜੀ ਕਾਂਗਰਸ ਦਾ ਸਪੌਂਸਰਡ ਹੈ, ਕਿਹਾ ਜਿਹੜਾ ਬਾਈਬਲ ਕਹਿੰਦਾ ਬੰਦੇ ਮਰਵਾਏ ਉਹ ਵੀ ਕਾਂਗਰਸ ਨੂੰ, ਉਹ ਵੀ ਕਾਂਗਰਸ ਦੇ। ਦੱਸੋ ਹੁਣ ਤੁਸੀਂ ਤੁਹਾਡੇ ਸਾਹਮਣੇ ਜਿਹੜੀਆਂ ਕਰਾਈਆਂ ਗੁਰੂ ਗ੍ਰੰਥ ਸਾਹਿਬ ਦੇ ਪਵਿੱਤਰ ਜਿਹੜੇ ਵਰਕੇ ਗਲੀ ਗਲੀ ਸੁੱਟੇ ਕੋ ਕਾਂਗਰਸ ਨੂੰ ਸੁੱਟੇ ਨੇ, ਜੇ ਐਕਸ਼ਨ ਕਿਸੇ ਨੇ ਨਹੀਂ ਲਿਆ ਤਾਂ ਉਹ ਕਾਂਗਰਸ ਨੇ ਲੈਣ ਲਿੱਤਾ, ਮਤਲਬ ਇਹਦਾ ਮਤਲਬ ਕਾਂਗਰਸ ਦੇ ਇਕੱਠੇ ਚੱਲ ਰਹੇ ਨੇ, ਹੁਣ ਕਾਂਗਰਸ ਫਿਰ ਇਹਨਾਂ ਨੂੰ ਬਚਾ ਰਹੀ ਹੈ, ਦੋਨੋਂ ਜੁਆਇੰਟ ਇਹਨਾਂ ਦਾ ਐਕਸ਼ਨ ਹੋ ਰਿਹਾ। ਔਰ ਬਰਾੜ ਸਾਹਿਬ ਇਹ ਮੈਨੂੰ ਦੱਸੋ ਬਈ ਹੁਣ ਕਾਂਗਰਸ ਦਾ ਹੁਣ ਆਈ ਹੈ ਨਾ, ਦੋ ਸਾਲ ਜਿਹੜੇ ਕੱਟ ਹੋਏ, ਕਾਂਗਰਸ ਡਟੇ ਲੋ। ਮੈਂ ਲੌਂਗੋਵਾਲ ਦੀ ਵਿਰਾਸਤ ਦਾ ਸਵਾਲ ਕਰ ਰਿਹਾ, ਉਹ ਵਿਰਾਸਤ ਨੂੰ ਅਕਾਲੀ ਦਲ ਅੱਗੇ ਤੋਰ ਰਿਹਾ, ਕੈਪਟਨ ਅਮਰਿੰਦਰ ਸਿੰਘ ਤੋਂ ਵੀ ਸਵਾਲ ਪੁੱਛੇ ਜਾ ਰਿਹਾ ਕਿ ਤੁਸੀਂ ਕੋਈ ਕਮੈਂਟ ਕਰੋ। ਰਾਈਟ, ਦੇਖੋ ਇੰਡੀਅਨ ਸਟੇਟ ਦੀ ਇੱਕ ਸੈਟਲਡ ਪਾਲਿਸੀ ਹੈ ਔਨ ਦੀ ਪੰਜਾਬ ਵਾਟਰ ਇਸ਼ੂ, ਉਸ ਦੇ ਵਿੱਚ ਦੇਰ ਇਜ਼ ਨੋ ਡਿਫਰੈਂਸ ਬਿਟਵੀਨ ਕਾਂਗਰਸ, BJP, ਅਕਾਲੀ ਦਲ, ਦੇ ਆਰ ਆਲ ਵਨ। ਤਾਂ ਉਹਨਾਂ ਨੇ ਪੰਜਾਬ ਦੇ ਪਾਣੀ ਨੂੰ ਲੁੱਟਣਾ ਸੀ ਅਨਕੰਸਟੀਟਿਊਸ਼ਨਲ ਤਰੀਕਿਆਂ ਦੇ ਨਾਲ, ਜਿਸ ਤਰੀਕੇ ਨਾਲ ਸੁਪਰੀਮ ਕੋਰਟ 'ਚੋਂ ਕੇਸ ਵਿਦਰਾ ਕਰਾਇਆ ਗਿਆ ਦਰਬਾਰਾ ਸਿੰਘ ਦੇ ਪੀਰੀਅਡ ਦੇ ਵਿੱਚ, ਫਿਰ ਐਗਰੀਮੈਂਟ ਕਰਾਇਆ ਗਿਆ। ਸ਼੍ਰੀਮਤੀ ਇੰਦਰਾ ਗਾਂਧੀ ਨੇ ਕਰਵਾਇਆ, ਮੇਰੀ ਗੱਲ ਮੈਂ ਕਦੋਂ ਕਹਿੰਦਾ, ਮੈਂ ਕਾਂਗਰਸ ਕਹਿ ਰਿਹਾ, ਕਾਂਗਰਸ ਦੇ ਵਿੱਚ ਇੰਦਰਾ ਗਾਂਧੀ ਤਾਂ ਇੱਕ ਫੈਕਟਰ ਆ ਨਾ, ਸਾਰੀ ਕਾਂਗਰਸ ਨੂੰ ਮੈਂ ਬਲੇਮ ਕਰ ਰਿਹਾ, ਸਾਰੇ ਅਕਾਲੀ ਦਲ ਨੂੰ ਮੈਂ ਬਲੇਮ ਕਰ ਰਿਹਾ, ਮਾਫ਼ ਕਰਨਾ। ਹੁਣ 139 ਇਹਨਾਂ ਦੇ ਮੈਂਬਰ ਲਾਲ ਨੂੰ ਵਾਅਦਾ ਕਿਹਨੇ ਕੀਤਾ ਸੀ ਨਹਿਰ ਪਾਣੀ? ਐਗਜ਼ੈਕਟਲੀ, ਤੁਹਾਡੇ ਵਰਗੇ ਝੂਠਿਆਂ ਨੇ ਬਣਾਇਆ ਹੋਇਆ ਰਾਜੀਵ ਲੌਂਗੋਵਾਲ ਅਕੋਰਡ ਤੇ ਗੋਬਿੰਦ ਸਿੰਘ ਲੌਂਗੋਵਾਲ, ਇਹਨਾਂ ਦਾ ਆਪਸ ਵਿੱਚ ਕੀ ਕਨੈਕਸ਼ਨ ਹੈਗਾ? ਅਕਾਲੀ ਦਲ ਨੂੰ ਲੌਂਗੋਵਾਲ ਨੂੰ ਅੱਗੇ ਲਿਆਉਣਾ ਕੀ ਮਜਬੂਰੀ ਹੈ? ਚੰਦ ਸਿੰਘ ਲੌਂਗੋਵਾਲ ਨੂੰ ਪ੍ਰੋਜੈਕਟ ਕਰਨਾ ਐਜ਼ ਅ ਗ੍ਰੇਟ ਮਾਰਟਰ, ਥਿਸ ਇਜ਼ ਦੀ ਕੰਪਲਸ਼ਨ ਆਫ ਦੀ ਇੰਡੀਅਨ ਸਟੇਟ ਬਿਕੋਜ਼ ਦੇ ਹੈਡ ਟੂ ਲੈਜੀਟੀਮਾਈਜ਼ ਰਾਜੀਵ ਲੌਂਗੋਵਾਲ ਅਕਾਊਂਟ, ਤੋਂ ਇਹ ਉਹਦਾ ਪ੍ਰੋਟੇਜੀ ਹੈ ਗੋਬਿੰਦ ਸਿੰਘ ਲੌਂਗੋਵਾਲ। ਇਹਦਾ ਹੋਰ ਤਾਂ ਕੋਈ ਨਹੀਂ। ਤੁਸੀਂ ਲੌਂਗੋਵਾਲ ਨੂੰ ਕੀ ਮੰਨਦੇ ਹੋ? ਮੈਂ ਕਿਹੜੇ ਲੌਂਗੋਵਾਲ? ਹਰਚੰਦ ਸਿੰਘ ਲੌਂਗੋਵਾਲ। ਹਰਚੰਦ ਸਿੰਘ ਲੌਂਗੋਵਾਲ ਨੇ ਪੰਜਾਬ ਦੀ ਸਭ ਤੋਂ ਵੱਡੀ ਬਿਟਰੇਲ ਜੇ ਕੋਈ ਕੀਤੀ ਆ, ਵਨ ਆਫ ਦੀ ਬਿਗੈਸਟ ਬਿਟਰੇਲ ਆਫ ਦੀ ਸਿੱਖ ਕਮਿਊਨਿਟੀ ਔਰ ਪੰਜਾਬ, ਤਾਂ ਉਹ ਹਰਚੰਦ ਸਿੰਘ ਲੌਂਗੋਵਾਲਾ। ਹੀ ਵਾਜ਼ ਏ ਕ੍ਰਿਮੀਨਲ ਆਫ ਦੀ ਫਸਟ ਆਰਡਰ, ਹੀ ਵਾਜ਼ ਦੀ ਗ੍ਰੇਟੈਸਟ ਬਿਟਰੇਲ ਜਿਹਨੇ ਕੀਤੀ ਆ, ਸਾਰੇ ਪੰਜਾਬ ਦੇ ਪਾਣੀ ਦੀ ਲੁੱਟ ਮਚਵਾ ਦਿੱਤੀ ਉਸ ਬੰਦੇ ਨੇ, ਆਪ ਲਿਖ ਕੇ ਦਿੱਤਾ, ਔਰ ਉਸ ਬੰਦੇ ਨੇ ਰਿਕਾਰਡ ਸਾਈਨ ਕਰ ਰਿਹਾ ਜਿਹਦੇ ਵਿੱਚ ਬਲੂ ਸਟਾਰ ਸ਼ਬਦ ਹੀ ਨਹੀਂ। ਤੁਸੀਂ ਨਾ ਸ਼੍ਰੋਮਣੀ ਅਕਾਲੀ ਦਲ ਨੂੰ ਐਗਜ਼ੋਨਰੇਟ ਕਰੀ ਜਾਂਦੇ ਹੋ, ਸ਼੍ਰੋਮਣੀ ਅਕਾਲੀ ਦਲ ਉਹਨਾਂ ਨੂੰ ਸ਼ਹੀਦ ਕਹਿੰਦਾ ਆ, ਜਿਹੜੇ ਕਾਂਗਰਸ ਵੀ ਕਹਿੰਦੀ ਆ, ਕਾਂਗਰਸ ਵੀ ਕਹਿੰਦੀ ਆ, ਪੰਜਾਬ ਦੇ ਸਿੱਖਾਂ ਦੀ ਅੰਦਰੂਨੀ ਲੜਾਈ ਚ ਮਾਰੇ ਗਏ ਆ, ਉਹ ਸ਼ਹੀਦ ਨਹੀਂ ਹੈਗੇ ਸਿੱਖਾਂ ਦੇ। ਮੈਂ ਉਹੀ ਤਾਂ ਕਹਿ ਰਿਹਾ, ਬਿਲਕੁਲ ਡਾਟੇ ਦੇ ਇੱਕ ਸਵਾਲ ਦਾ ਜਵਾਬ ਦਿਓ, ਤੁਸੀਂ ਡਾਟੇ ਲੋ, ਇਸ ਜਵਾਬ ਕਿਉਂ ਨਹੀਂ ਦੇ ਰਹੇ? ਅਕਾਲੀ ਦਲ ਨੂੰ ਜੇ ਲੌਂਗੋਵਾਲ ਕਹਿੰਦਾ ਸੀ ਕੁਛ ਅਨਰਿਟਨ ਮੁੱਦਾ, ਅਨਰਿਟਨ ਮੁੱਦਾ ਕੀ ਹੁੰਦੀ ਹੈ? ਡਾਟੇ ਲੋ ਮੇਰੇ ਸਵਾਲ ਦਾ ਜਵਾਬ ਦੇ ਦਿਓ ਦੁਨੀਆ, ਡਾਟੇ ਲੋ ਪਲੀਜ਼ ਮੇਰੇ ਸਵਾਲ ਦਾ ਜਵਾਬ ਦੇ ਦਿਓ। ਮੈਂ ਸਵਾਲ ਇਹ ਕਰ ਰਿਹਾ, ਜੇ ਅਕਾਲੀ ਦਲ ਲੌਂਗੋਵਾਲ ਦੀ ਵਿਰਾਸਤ ਨੂੰ ਅੱਗੇ ਤੋਰਨਾ ਚਾਹੁੰਦਾ ਹੈ ਤੇ ਅਕਾਲੀ ਦਲ ਨੂੰ ਲੌਂਗੋਵਾਲ ਪਿਛਲੇ ਸਾਲ ਕਿਉਂ ਯਾਦ ਆਏ? ਉਹ ਇਸ ਕਰਕੇ ਯਾਦ ਆਏ ਕਿਉਂਕਿ ਜੋ ਸੈਂਟਰ ਕਹਿ ਰਿਹਾ ਅਕਾਲੀ ਦਲ ਦੀ ਮਜਬੂਰੀ ਆ, ਉਸ ਦੇ ਮੁਤਾਬਕ ਹੀ ਉਹਨਾਂ ਨੂੰ ਐਕਟ ਕਰਨਾ ਪਏਗਾ। ਦੇ ਕੈਨ ਨਾਟ
act independent of the directions of the central government. Indian state the compulsion. Chandji Brad. Amrinder Singh bhi Longowal nu project karega smart. Center to bina tusi patta vi nahi halonde. सब तो पहला कैप्टन साहब ते सारे इन्हां दे साथी सी धरने ते बहन वाले कि जिहड़ा केस है वह सीबीआई नूं दे दिओ पंजाब पुलिस ते सानूं भरोसा नहीं इस करके मैं स्पष्ट कर दिया इन्हां सारियां जथेबंदियां ने रल के दवाया सी एक जे मन लो साढ़े तो होया सी ते नहीं होया सी लोगों ने तो तुहानूं तां वी सज़ा देती इन्हां दी मन के सज़ा देती एक दूजी मैं बेनती करदे आ कि माणयोग गुरु ग्रंथ साहब दे अंग वह भी उन्ने ही पवित्र सी जिहड़े अज्ज 82 हो गईआं कला बहबल ते बरगाड़ी याद है गया अज जिहड़ियां 82 हो जांदियां सानू चिंता तां उन्हां दी करनी चाहीदी है उन्हां दी कोई चिंता नहीं कल्ले बादल नूं गालां देणियां ते ओही गल करनी थोड़े विच नहीं बोलिया मैं जी एक मिंट विच चुप कर जिन्हां ने उदों कीते चुप कर जाओ प्लीज चुप कर जाओ तुसीं 82 हो गईआं उन्हां दी भी पड़ताल कर लो दूजी मैं बेनती करा इन्हां ने कहा कि उन्हां नूं लख बंदा इकट्ठा होया सी मानता कि उन्हां दे दईए कांग्रेस पार्टी दी शुरू तों आदत रही है कि किसे तरीके सिखां दे इंस्टीट्यूशन नूं ढाउणा है पहला ढाया कतलेआम दूजा तीजा सारा कुछ सामने है तो जे वो लख बंदा इकट्ठा होकर किसी भी बंदे नूं जथेदार थाप दे जिहड़ा कि साडे एस जी पी सी दे संविधान दे उल्ट है तो उन्हूं असीं किवें मन सकते हैं इस करके मेरी बेनती हैगी है कि कांग्रेस पार्टी वाले हमेशा गाहे बगाहे अगे पिछे होकर इलेक्शनां च भी बड़ा कुछ करते हैं तो जे इलेक्शनां च फिर क्यों करते हैं श्रोमणी कमेटी दे प्रधान दी चोण चन ने कुछ किया अज इस बारी कि नहीं इस बारी नहीं किया तो कैप्टन जनरल सिद्धू एक मिनट आ रहा है कैप्टन जनरल सिद्धू पंथक फ्रंट क्यों पासे हो गया पंथक फ्रंट पासे क्यों हो गया सुदेव सिंह भौर होरां वाला ਉਹ ਭੌਰ ਦਾ ਸਾਡਾ ਮੈਂ ਤਾਂ ਉਹਨਾਂ ਦਾ ਹਿੱਸਾ ਨਹੀਂ ਕਰ ਪੰਥ ਫਰੰਟ ਦਾ ਅੱਛਾ ਤੁਸੀਂ ਹਿੱਸਾ ਨਹੀਂ ਹੈ ਨਾ ਅੱਛਾ ਸਾਰੇ ਵੱਖ ਵੱਖ ਤੁਸੀਂ ਨਹੀਂ ਪਾਸੇ ਹੋਣਾ ਚਾਹੀਦਾ ਤੁਹਾਨੂੰ ਲੜਨਾ ਚਾਹੀਦਾ ਦੇਖੋ ਜੱਟ ਲੋ ਪੰਥ ਫਰੰਟ ਦੇ ਪਾਸੇ ਹੋਣਾ ਦੇਖੋ ਮੇਰੀ ਇੱਕ ਗੱਲ ਆ ਜੇ ਇੰਨੀ ਐਬਸੋਲੂਟ ਮੈਜੋਰਿਟੀ ਸੀ ਬਾਦਲ ਅਕਾਲੀ ਦਲ ਦੀ ਐਸਜੀਪੀਸੀ ਦੇ ਵਿੱਚ ਵੇਅਰ ਵਾਜ਼ ਐਨੀ ਵਰੀ ਕਿ ਉਸ ਦੀ ਸੀਕ੍ਰੀਟ ਬੈਲਟ ਕਰਾ ਲੈਂਦੇ ਮਤਲਬ ਇਹ ਆ ਵੀ ਉਹਨਾਂ ਨੂੰ ਕੰਫੀਡੈਂਸ ਨਹੀਂ ਆਪਣੇ ਢਿੱਲੋਂ ਸਾਹਿਬ ਕੀ ਦੀ ਤੁਸੀਂ ਤਾਂ ਭਾਵੇਂ ਖੜੇ ਹੋ ਜਾਂਦੇ ਜੇ ਕੋਈ ਬੰਦਾ ਹੀ ਨਹੀਂ ਖੜਾ ਹੋਣ ਵਾਲਾ ਸੀਕ੍ਰੀਟ ਬੈਲਟ ਕਾਹਦੀ ਕਰਾਈਏ ਪਿਛਲੇ ਵਾਰੀ ਤੁਹਾਡੇ ਵਰਗੇ ਨੇ ਸਾਰਿਆਂ ਨੇ ਰਲ ਕੇ ਸੀਕ੍ਰੀਟ ਬੈਲਟ ਕਰਾਈ ਸੀ ਤੇ ਵੋਟਾਂ ਕਿੰਨੀਆਂ ਨਿਕਲੀਆਂ ਸੀ 14 ਇਸ ਕਰਕੇ ਐ ਨਾ ਕਰੋ ਢਿੱਲੋਂ ਸਾਹਿਬ ਮੇਰੀ ਬੇਨਤੀ ਹੈ ਜੇ ਕੋਈ ਕਮੀਆਂ ਪੇਸ਼ੀਆਂ ਹੈਗੀਆਂ ਹੋ ਸਕਦੀਆਂ ਇਨਸਾਨਾਂ 'ਚ ਹੋ ਸਕਦੀਆਂ ਪਰ ਜਿੰਨਾ ਵੱਡਾ ਇੰਸਟੀਚਿਊਟ ਤੇ ਤੁਸੀਂ ਉਂਗਲਾਂ ਠਾ ਰਹੇ ਹੋ ਇੰਨੀ ਗੱਲ ਹੈ ਨਹੀਂ ਮੈਂ ਸਵਾਲ ਕੀਤਾ ਸੀ ਸੁਦੇਵ ਸਿੰਘ ਪੌਰ ਪੰਥਕ ਫਰੰਟ ਕਿਉਂ ਪਾਸੇ ਹੋ ਗਿਆ ਪ੍ਰੋਵਾਈਡਿੰਗ ਲੈਜੀਟੀਮੇਸੀ ਟੂ ਏ ਪਾਰਟਿਕੂਲਰ ਇੰਸਟੀਟਿਊਸ਼ਨ ਉਹ ਲੈਜੀਟੀਮੇਸੀ ਤਾਂ ਹੀ ਪ੍ਰੋਵਾਈਡ ਹੁੰਦੀ ਹੈ ਜੇ ਤੁਸੀਂ ਨੋਰਮਸ ਡੈਮੋਕ੍ਰੈਟਿਕ ਸੈਟਅਪ ਦੀਆਂ ਆਬਜ਼ਰਵ ਕਰਦੇ ਹੋ ਮਾਫ ਕਰਨਾ ਤੁਸੀਂ ਉਸ ਇਹ ਜੇ ਚਾਹੀਦਾ ਸੀ ਭਾਵੇਂ ਇੱਕ ਬੰਦਾ ਉਧਰ ਖੜਾ ਹੁੰਦਾ ਤੁਸੀਂ ਆਪਣੀ ਸਰਕਾਰ ਹਾਂਜੀ ਹਾਂਜੀ ਮੈਂ ਸਵਾਲ ਇੱਕ ਮਿੰਟ ਪਲੀਜ਼ ਚੰਦਰ ਬ੍ਰਦਰ ਪੰਥਕ ਫਰੰਟ ਨੇ ਪਿਛਲੀ ਵਾਰੀ ਵਿਰੋਧ ਕੀਤਾ ਸੀ ਉੱਥੇ ਇਸ ਵਾਰ ਪਾਸੇ ਕਿਉਂ ਹੋਇਆ ਇਹ ਮੈਨੂੰ ਨਹੀਂ ਪਤਾ ਦੇਖੋ ਇਹ ਤਾਂ ਪਾਵਰ ਸਾਹਿਬ ਹੀ ਦੱਸਣਗੇ ਪਰ ਮੇਰੇ ਹੀ ਸਮਝ ਇਹ ਕਹਿੰਦੀ ਆ ਜੇ ਉਹਨਾਂ ਕੋਲ ਪੰਜਵੀਂ ਮੈਂਬਰ ਸੀ ਦੇ ਸ਼ੁੱਡ ਹੈਵ ਗਿਵਨ ਇਟ ਪ੍ਰੋਟੈਸਟ ਡੈਮੋਕ੍ਰੈਟਿਕਲੀ ਉੱਥੇ ਉਹ ਕਹਿੰਦੇ ਆ ਵੀ ਬਹੁ ਗਿਣਤੀ ਮੈਂਬਰ ਬਾਦਲ ਪ੍ਰਵਾਹ ਦੀ ਵਫਾਦਾਰੀ ਪਾ ਰਹੇ ਆ ਬਹੁ ਗਿਣਤੀ ਤਾਂ ਹੈਗੀ ਆ ਮੈਂ ਕੀ ਕਰਾਂ ਬਹੁ ਗਿਣਤੀ ਤਾਂ ਹੈਗੀ ਆ ਲੇਕਿਨ ਉਹਨਾਂ ਨੂੰ ਆਪਣਾ ਪੁਆਇੰਟ ਆਫ ਵਿਊ ਰੱਖਣਾ ਚਾਹੀਦਾ ਸੀ ਮੈਂ ਜਵਾਬ ਦੇ ਦਿਆਂ ਜੀ ਕੁੱਲ 6-7 ਵੀ ਨਹੀਂ ਰਹਿ ਗਏ ਸੀ ਜੇ ਦੋ ਰਹਿ ਗਏ ਸਾਹਿਬ ਮੈਂ ਤੁਹਾਡੀ ਬੇਨਤੀ ਕਰਦੇ ਆ ਬਲਵਿੰਦਰ ਬੈਂਸ ਨਾਲੋਂ ਤਾਂ ਲੜਾਕਾ ਤੇ ਲੜਨ ਵਾਲਾ ਕੋਈ ਨਹੀਂ ਜੇ ਉਹਨਾਂ ਨੂੰ ਲੱਗਦਾ ਹੁੰਦਾ ਕੋਈ ਕ੍ਰੋਸ ਵੋਟਿੰਗ ਹੋ ਸਕਦੀ ਤੇ ਉਹ ਇੱਕ ਮਿੰਟ 'ਚ ਖੜਾ ਹੋ ਜਾਂਦਾ ਤੇ ਨਾਲ ਦੀ ਨਾਲ ਬੰਦਾ ਵੀ ਨਾਲ ਲੈ ਕੇ ਗਿਆ ਸੀ ਪ੍ਰਪੋਜ਼ ਕਰਨ ਵਾਲਾ ਇਸ ਕਰਕੇ ਮੇਰੀ ਢਿੱਲੋਂ ਸਾਹਿਬ ਹੱਥ ਬੰਨ ਕੇ ਬੇਨਤੀ ਹੈ ਐਦੂ ਡੈਮੋਕ੍ਰੈਟਿਕ ਸਿਸਟਮ ਕਿਸੇ ਵੀ ਚੋਣ ਦੇ ਵਿੱਚ ਨਹੀਂ ਹੋ ਸਕਦਾ ਜੇ ਕੋਈ ਹੋ ਸਕਦਾ ਤੁਸੀਂ ਦੱਸ ਦਿਓ ਕਿਵੇਂ ਹੋ ਸਕਦਾ ਜੇ ਕੋਈ ਬੰਦਾ ਹੀ ਸਾਹਮਣੇ ਖੜਾ ਹੋਣ ਵਾਲਾ ਨਹੀਂ ਅਸੀਂ ਹੁਣ ਬਾਹਰੋਂ ਭਾਲ ਕੇ ਲਈਏ ਵੀ ਖੜਾ ਇਹਦੇ ਵਿੱਚ ਗੱਲ ਇਹ ਆ ਜਿਹੜੀ ਚੀਜ਼ ਦੀ ਗੱਲ ਢਿੱਲੋਂ ਸਾਹਿਬ ਕਹਿ ਰਹੇ ਆ ਉਦਾਂ ਗੱਲ ਉਹ ਟੈਕਨੀਕਲੀ ਸਹੀ ਹੈ ਪਰ ਜਿਹੜੀ ਗੱਲ ਅੱਜ ਇੱਥੇ ਡਿਸਕਸ਼ਨ ਹੋ ਰਹੀ ਆ ਬਰਾੜ ਸਾਹਿਬ ਦੀ ਦਲੀਲ ਜਿਹੜੀ ਆ ਕਿਉਂ ਹਾਵੀ ਹੋ ਰਹੀ ਆ ਕਿਉਂਕਿ ਗੱਲ ਉਸ ਗੱਲ ਤੋਂ ਬਹੁਤ ਅੱਗੇ ਨਿਕਲ ਚੁੱਕੀ ਹੈ ਧਰੁਵੀਕਰਨ ਇੰਨਾ ਹੋ ਚੁੱਕਾ ਪੋਲਰਾਈਜੇਸ਼ਨ ਇੰਨੀ ਹੋ ਚੁੱਕੀ ਹੈ ਕਿ ਇੱਕ ਪਰਿਵਾਰ ਦੇ ਹੱਥ 'ਚ ਸਾਰਾ ਕੁਛ ਆ ਚੁੱਕਾ ਤੁਹਾਡੇ ਵੱਸੋਂ ਤੁਹਾਡੇ ਵੱਸੋਂ ਬਾਹਰ ਹੈ ਸਿਰਫ ਬਿਆਨਬਾਜ਼ੀ ਕਰਾਂਗੇ ਤੁਸੀਂ ਬਸ ਅਸੀਂ ਆ ਕੇ ਇਲੈਕਸ਼ਨ ਲੜਦਾ ਪਿਛਲੇ ਵਾਰੀ ਵੀ ਕੋਸ਼ਿਸ਼ ਕੀਤੀ ਸੀ ਐਂਟੀ ਵੀ ਕਰਦਾ ਮੈਂ ਉਹੀ ਜੇ ਤੁਹਾਨੂੰ ਲੱਗਦਾ ਵੀ ਅਕਾਲੀ ਦਲ ਇੰਨਾ ਕਮਜ਼ੋਰ ਹੋ ਗਿਆ ਸੀ ਜਿਵੇਂ ਤੁਸੀਂ ਨਿੱਤ ਬਿਆਨ ਦਿੰਦੇ ਹੋ ਤੇ ਭੌਰ ਸਾਹਿਬ ਲੜ ਲੈਂਦੇ ਸਾਨੂੰ ਕੀ ਤਰ੍ਹਾਂ ਲੜਨ ਦਾ ਤੁਹਾਨੂੰ ਪਤਾ ਲੱਗ ਗਿਆ ਚਲੋ ਮੈਂ ਇੱਕ ਆਖਰੀ ਸਵਾਲ ਕਰਨਾ ਹੈ ਡਾਕਟਰ ਲੋ ਇੱਕ ਮਿੰਟ ਪਲੀਜ਼ ਚੁਣਦੇ ਆ ਤੇ ਮੈਂਬਰ ਪ੍ਰਧਾਨ ਬਣਾਉਂਦੇ ਆ ਤੁਹਾਡੇ ਵਾਂਗੂ ਨਹੀਂ ਕਿ ਦਿੱਲੀ 'ਚ ਕੋਈ ਸਿੱਖ
प्रकाश पुरब आ रहे कौम कठी दिखूगी एक मंच से दिखूगी दावा तो किया श्रोमणी कमेटी प्रधान ने कि असि एक मंच से दिखाई देखोगे हालात मैं इतने ला दिया स्टूडियो स्टूडियो तो बहर एहजे हालात तो नहीं होंगे कि अंदर इतने लड़ते हैं कौम कठी होगी ऑन इशूज कौम इंडिविजुअल्स के उत्ते इकट्ठी नहीं होनी चाहिए क्योंकि साडा जिहड़ा करैक्टर आ इशूज दा मेरे नहीं ख्याल कर सकता क्योंकि उन्हां दी अपनी पर्सनैलिटी इस किस्म दा इमेज है नहीं कि ओ सारी गुरु दे नाम ते भी इकट्ठे होंगे सारी गुरु दे नाम ते भी इकट्ठी होगी कौम सारी देखो आदेश देने वाला कौन है गुरु तो एक है ना गुरु ग्रंथ साहब है गुरु ग्रंथ साहब दा आदेश कौन देगा people will have inspiration from that particular adesh which that person would give to the people and that mainu purn bharosa hai guru nanak dev ji de naam te bhave kise vi partiyan ch vakro vakri aun sare ikatthe ho ke sare saal ha ji aswali ji aswali ji aswali fatafat last minute mainu bada acha laga ki brad sahab ne gal ki katto bada sikh ta manya vi jehde jinna ne distar banni hai vi sare ikatthe honge bilkul jehdi gal hai ki guru nanak sahab paashah te guru nanak sahib de utte sare sikh ikatthe honge main is gal nu 100% चलो बहुत बहुत कोई डिफरेंट बहुत बहुत धन्यवाद है बहुत धन्यवाद सारे मेहमान का बराड़ साहब तुहाडा सगेड़ा साहब तुहाडा बाली साहब तुहाडा कैप्टन जनरल सिंह तुहाडा डॉक्टर जीरो तुहाडा सारे मेहमान का बहुत धन्यवाद करते हैं श्रोमणी कमेटी के प्रधान की चोन हुई है सवाल बहुत सारे बाकी है सवाल अज खत्म नहीं होएगे सवाल इस तो बाद भी होने हैं क्योंकि की सिर्फ दिखावे लिए चोन है यह सवाल है जोड़ा बहुत वड्डा धन्यवाद।